आख्या जी अखे अल्लाह फल्ला नू याद कर अल्लाह तो बड़ा कुर्बान तो बिस्मिल्लाह दे बड़े ने पैदे पहला सब कुर्बान लगा सी इश्क मेरे रब नू पैदे कीता सू नबी पहलवान इश्को सी पीर कमरा इश्को बारह इमाम इश्को हसरम सहन सी इश्को सी पीर प्राण नबी गया सी सामा महाराज ते बारह साल गुजार के पढ़ी सी एक कलाम ते उन्हू रब सच्चा प्यार दा पिछाड़ ते लम्मा मार ध्यान इतने चाली साल उजाड़ के होना नवा समान है जरा भरो कलमा दीन का मुड़ी मुसलमान दुखदी बड़ा है हराम अल्लाह फल्ला नू बंदिया याद कर दिल दा कार गवेड़ तुहानू मैं नवा शिजरा होर सुनिया दे नाल गवेड़ ए बुतता ना तफैल सी जरूर सी बड़ा दलेर इत्थे सी खोखर घाट सिंधा जिला भी सिंधिया सी ढेर जरा भरो कलमा दीन दा कमारा खोगला पंध नबेड़ अल्लाह फल्ला नू याद कर जिंदा ना ये मीम ये जोड़ा सी बुत ते रूह दा लत्था आन जमीन ये जोड़ा बन गया हर चीज दा एक नार ते एक मदीन ये कुंजी लाखा बंदिया आप दे बुत नू बिस्मिल्लाह रहमान रहीम भला वे अल्लाह ते अंदर किवें भी चलदी मशीन त्रै सौ ते साठे कला इस मशीन दी उंदी कार लाए तकसीम एक दिहाड़े कला दी कुंजी बिगड़ जाना होके बंदा बह जाएगा अधीन ये तीन ने अरब कुराम शरीफ दे एक अरब ते लाम ते मीम ये जेड़ा तिने अरब नहीं जानदा उह हिंदू ते ना मुसलमीन ये बैठी तो भोलीए जिंदगी विच बार दे जेड़ा मुड़ भी साबित रख यकीन ए अब्बल इश्के मेरे रब नू जिन्हें कीते ने अर्श खाले जो रूह नबी दा खलकिया हो गए सन बोते हरे बुत्ता दे रूहां दे टाकरे बुत रूहां नू वेख ते डरे ए दाखल हुंदी ए जिंदड़ी ए पई तकरार करे ए तकरार ना करदी बंदा क्यों मरे ए किश्ती नू पिकंबर दी मालक दे अर्शां दे हेड़ तरे जरा भरो कलमा दीन दा ए मोड़ी उम्मत साथ नबी दे रले अब्बल सेविए सच्चे रब नू मुड़ माई ते बाप मुड़ सेविए गोरे अपना चार जान दे ही दे पाप मुड़ सेविए पीर उस्ताद नू फिर कदी ना आवेगी हार मुड़ सेविए नौशो पाक रमान नू जेड़ा खान मिर्जे दा हैगा सी पीर मुड़ सेविए खाजे मोहन दीन नू जेड़ा कोल दरजावां दा हैगा ये पीर मुड़ सेविए गुगे चौहान नू जिल कुल सप्पां दा हैगा ये पीर ये कदी ते सहेला कमेरा मीए रोडे नू ये तेनू पेड़ ना आवेगी हार अल्लाह मन ते फकर मन जद मन किताबा चार जद मुर्शिद मनिए आपना उमन पेड़ ना देरेगा हार मेरा मुर्शिद राती नूर दी अंधेरे विच मिसाल ओ इलम पढ़ांदा जैदा नू जद कौड़ियों करदा लाल ये किस्ती हद नू नबी सलाम दी जेड़ी कतरी नाल समान ये बद्दी की आद कबूतरा ये धुनी दे विच मुल्तान ये हिंदू पे पढ़न पोथिया मुसलमान पे पढ़न कुरान ये हिंदू धर्म च तारिया मुसलमाना दा है ईमान ये जरा परो का कलमा दीन दा मुड़ भी मुसलमान दोस्त दी भाई आराम अल्लाह मन दे फकर मन आखा किधरे मेरी मदद प्या होना है ये पीर उजरे वालिया तेरा सामना रौजा पानी कुंगू नाल सवारिया मैं बकरा देवा पीर दा तार कुर्बानी देवा सिर रौजे तो वारिया कदी उबा दे लम्मा सच के ए ना सजदा ने तारिया जिन्ना सेर है इस पीर नू ओ पेड़ कदी नी हारिया छप दे घमारा इस किताब नू किसा खोखर दा कार तियार जेड़े दिहाड़िया तफैल तांगड़िए जमया सी जेड़े दिहाड़िया घमारा तफैल तांगड़िए जमया सी ओ दिहाड़े सी मंगलवार ये महीना है विसाख दा दिहाड़ा कुर्बानी दा हैगा सी नाल ये जरा परोख कलमा दीन दा जरा औखी ते आवे दा याद ये टोला नाल जू मेले सवा दे ये बांगा नाल मसीता टला नाल ने मंदिर सवा दे इयो हिंदुआ दा रीता रूहा नाल जू बूत सवा दे साजा नाल गीता ता ता मैं दीगर नीता अगे मेला सखी नूर मोहम्मद दा जेड़ा खरला विच लगा सी आन उते सुरंग मिहार प्या दा उते खोखर गया सी आ उते ढोल कौड़ी दा वज गया एक लड़ाई दा शोर पिया ए राठ आई तू पिछा नहीं हट दे खोखर दिता सी फैल चला उते किन्नी दुनिया खली सी सब दुनिया ने भाजड़ की थी सी चिया
खोखो नू घुम्यार ने ताक लिया, बाकी जानू जवानो नहीं खता। घुम्यार बह गया घर आप दे, उन्हें सीर के पीर उस्ताद नू खोखो दिती ये गल बना, ये जरा भरो कलमा दीन दा, अगा महफले जेड़ी करे दया खुदा। ਉਹ ਅਗਰ ਸੋਹਣਾ ਜਿਹਾ ਸੀ ਗੱਭਰੂ, ਉਹਦਾ ਸਿਉਨੇ ਵਗਰਾ ਸੀ ਰੰਗ, ਉਹ ਟੁਰਦਾ ਨਾਲ ਦਿਮਾਗ ਦੇ ਹੋ ਕੇ ਬੜਾ ਨਿਸ਼ਾਂਗ। ਉਹ ਪੁੱਤਰ ਸੀ ਹਕਮ ਅਲੀ ਖੋਖਰ ਦਾ, ਮਾਈ ਨਵਾਬ ਬੀਬੀ ਦਾ ਫਰਜੰਦ, ਖੋਖਰਾਈ ਤੋਂ ਪਿਛਾ ਨੀ ਹਾੜਦਾ ਸੀ, ਅੱਗੋਂ ਭੱਜ ਜਾਂਦਰ ਜਵਾਨ ਦੇ ਕੇ ਕੰਡ, ਜਿਹੜਾ ਭਰੋ ਕਾ ਕਲਮਾ ਦੀਨ ਦਾ, ਜਿਹੜਾ ਹੈਗਾ ਵਿੱਚ ਮਨਸੰਦ। ਕਦੀ ਅਖੇ ਉੱਡ ਪੋ ਕਾਵਾ ਰਾਤ ਘਾਤਲਾ ਬੱਗੇ, ਕਦੀ ਅਖੇ ਚਿੱਟਾ ਪਗੜਾ ਵਾਲ ਪਿਆ ਦਿੰਦਾ ਸੱਜੇ ਤੇ ਖੱਬੇ, ਸਿਰ ਤੇ ਰੱਖਦਾ ਸ਼ਮਲਾ ਰੋਹ ਸੋਹਣਾ ਪਿਆ ਫੱਬੇ, ਡੱਬ ਚ ਰੱਖਦਾ ਪਸਤੌਲ, ਹੱਥ ਚ ਬੈਦ ਪਿਆ ਫੱਬੇ, ਖੋਖਰ ਇੱਕ ਟੁਰੇ ਬਾਹ ਉਲਾਰ ਕੇ, ਟੋਰ ਜਵਾਨ ਦੀ ਸੋਹਣੀ ਪੀ ਫੱਬੇ, ਪਿਛਲੇ ਤਫੈਲ ਖੋਖਰ ਸੀ ਬੁਅਕਦਾ, ਅੱਗੋ ਭਾਜ ਕਰ ਜਾਂਦੀ ਸੀ ਸੱਬੇ। ਮੈਂ ਪੁੱਤਰ ਆ ਜਾਣ ਘੁਮਿਆਰ ਦਾ, ਸ਼ਾਬ ਦੀਨ ਮੇਰਾ ਨਾਂ, ਪਿੰਡ ਮੇਰਾ ਰਾਜੇਵਾਲ ਬੱਟੀਆਂ, ਜਿੱਥੇ ਬਹਿ ਕੇ ਘੁਮਿਆਰ ਨੇ ਖੋਖਰ ਜੋੜਿਆ ਚਾਹ, ਇਹ ਮੈਂ ਗੱਲ ਕਰਾਂਗਾ ਪੂਰੀ, ਇਹ ਲੁੱਕ ਨੀ ਰੱਖਣੀ ਕਾ, ਇਹ ਜਰਾ ਭਰੋ ਕਲਮਾ ਦੀਨ ਦਾ, ਅਗਾਂ ਜਿਹੜੀ ਕਰੇ ਦਾ ਆਪ ਖੁਦਾ। ਇਹਨੂੰ ਦੇਖ ਮੇਰੇ ਰੱਬ ਦਾ, ਇਹ ਜਿਸ ਰਾਤ ਨਬੀ ਪਾਕ ਸੀ ਪੈਦੀ ਉਹ ਪਿਆ, ਉਦੋਂ ਗੁੱਡੀ ਸੀ ਜੜਾਈ ਤਾਰ ਵਗਾਈ, ਇਹ ਕੁੰਜੀ ਲਾਓ ਲਾਈ ਅਰਸ਼ ਮੁਹੱਲਾ ਨੂੰ, ਉੱਥੋਂ ਚਾਦਰੀ ਇਹ ਨੂਰ ਦੀ ਆਈ ਜਿਹੜੀ ਆ ਬਜ਼ੂਰ ਨੇ ਵੀ, ਇਹ ਤਨ ਮਨ ਤੇ ਪਾਈ, ਇਹ ਜਰਾ ਬਾਰ ਲੋਕ ਲਮਾ ਮੋਮਨੋ ਦੀਨ ਦਾ, ਜਿਹੜੀ ਦੁਨੀਆ ਬਾਰ ਦੀ ਆਈ ਮੁਸ਼ਕਿਲ ਨਹੀਂ ਆ ਮੀਆਂ ਮੈਂ। ਖੋਖਰ ਆ ਗਿਆ ਘਰ ਆਪਣੇ, ਉਹਨੇ ਮਾਛੀ ਲਿਆ ਬੁਲਾ, ਛੇਤੀ ਆ ਜਾ ਮਾਛੀਆ ਪਾਣੀ ਦੇਖ ਗਰਮ ਕਰਾ, ਖੋਖਰ ਨਹਾਤਾ ਘੜੀ ਬਲੱਟ, ਜਦੋਂ ਕਾਵੇ ਸੀਸ ਨਵਾ, ਖੋਖਰ ਪਹਿਣ ਲੈ ਦਰੀ ਤੇ ਬਾਪ ਤੇ ਬੰਦ ਖੜੇ ਨੇ ਝਾੜ ਲਾ, ਜੁੱਤੀ ਏ ਖੋਖਰ ਦੀ ਸਹਿਬਰੀ ਵਿੱਚ ਕੇਸਰ ਦਿੱਤਾ ਘੁਲਾ, ਕੋਟ ਨੂੰ ਮਾਈ ਗੁਜਰਾਤਾ ਤੋੜ ਕੇ ਕੰਡ ਚ ਮਾਰਦੀ ਥਾਪੀਆਂ, ਵਿੱਚ ਦਿੰਦੀ ਏ ਬਹੁਤ ਦਲੇਰੀਆਂ, ਆਂਦੀ ਆਵੀ ਵਿੱਚ ਸਹਿਲ ਜੰਗੀਰਾਂ ਨੂੰ ਮਾਰ ਕੇ, ਤੇ ਲਿਆਵਾਂਗੀ ਮੈਂ ਛੁਡਾ, ਤੇਰੇ ਮਗਰ ਨਾਵਾਂ ਲਾਵਾਂਗੀ, ਨਾਲੇ ਦੌਲਤਾਂ ਲਾਵਾਂ ਦੀ ਚਾਹ, ਤੇ ਮਰਤਾ ਦੇਵਾਂ ਦੀ ਵੇ ਸੂਬਾ ਤੇਰੀਆਂ, ਵੇ ਜਦੋਂ ਬਰੀ ਹੋ ਕੇ ਘਰੀ ਜਾਵੇਂਦਾ ਆ। ਯਾਰ ਉਧਰੋਂ ਦੀਗਰ ਹੋ ਗਈ, ਕੋਟ ਚ ਪਹੁੰਚਾ ਜਾ, ਪਿੰਡ ਚ ਫੇਰਾ ਮਾਰ ਕੇ ਅੱਗੋ ਦੇਨ ਮੁਹੰਮਦੀ ਦੇ ਲੈ ਗਿਆ, ਤਫੈਲ ਮੋਰੀ ਤਬੂ ਚ ਗਿਆ ਆ, ਨਿਸ਼ਾਨਾ ਖੋਖਰ ਤਕਾ ਲਿਆ, ਅੱਗੇ ਮੁਹੰਮਦਲੀ ਛੀਮਾ ਗਿਆ ਆ, ਛਿੰਬਰ ਮੈਂ ਮਾਰਦਾ ਹੱਥੜੇ, ਅੱਜ ਪਿਛਾ ਹੋਗਾ ਜਾ, ਖੋਖਰ ਦਿਲ ਤੇ ਗਵੇਰ ਦਾ ਮਾਰਦਾ, ਮੀ ਅਲੀ ਸ਼ੇਰ ਤੇ ਮੀਏ ਖਾਨ ਸੁਲਤਾਨ ਨੂੰ ਮਾਰਨਾ, ਆ ਜਿੰਨਾ ਦਿਨਾਂ ਜਿੰਨਾਂ ਦਾ ਤਿੰਨਾਂ ਦਿਨਾਂ ਦਾ ਵਾਅਦਾ ਕੀਤਾ ਇਹ ਚਾਹ, ਇੱਥੇ ਕਈ ਹੋਰ ਨਾ ਜਾਵੇ ਆ। ਘੋੜਾ ਖੋਖਰ ਨੇ ਨੱਪ ਦਿੱਤਾ, ਸਹੀ ਖਾਨ ਦੇ ਗੁੱਟ ਚ ਗੋਲੀ ਟੱਪੀ ਏ ਜਾ, ਸਹੀ ਖਾਨ ਗੁੱਟ ਨੂੰ ਫੜ ਕੇ ਬਹਿ ਗਿਆ, ਕਿਹੜਾ ਮੇਰਾ ਦੁਸ਼ਮਣ ਆ ਗਿਆ, ਖੋਖਰ ਨੇ ਦੂਜਾ ਵਾਰ ਜਾ ਕੀਤਾ, ਸਹੀ ਖਾਨ ਦਿੱਤਾ ਜਿੰਦੋ ਥਾਂ ਮੁਕਾ, ਪਰ ਡਿੱਗੇ ਸਹੀ ਖਾਨ ਵੇਖਤੇ, ਦੂਜਾ ਭਾਜਣ ਕੀਤੀ ਏ ਚਾ, ਮੁੱਖੋ ਤਫੈਲ ਦਾ ਬੋਲਦਾ ਜੰਗੀਰਾਂ ਨੂੰ ਦਿੰਦਾ ਗੱਲ ਸੁਣਾ, ਕਿੱਥੇ ਨੀ ਤੇਰੇ ਖੋਖਰ ਸੂਰਮੇ, ਛੱਡਣਾ ਘਰ ਘਰ ਦੇਵਾਂਗਾ ਪੂਰੇ ਪਾ, ਜੰਗੀਰਾ ਪਾਰ ਨੀ ਕਲਮਾ ਦੀਨ ਦਾ, ਜੇ ਤਾਂ ਔਖੀ ਦੇ ਲਈ ਸੀ ਛੁਡਾ, ਪਿੰਡ ਚ ਬੰਦਾ ਕੋਈ ਨੀ ਲਿਖ ਲਿਆ, ਖੋਖਰ ਚਬਾਰੇ ਤੇ ਚੜ ਗਿਆ, 11 ਗੋਲੀਆਂ ਨੀ ਲਿਖਿਆ, ਖੋਖਰ ਨੇ ਆਣ ਗੋਲੀਆਂ ਤੇ ਮੀਂਹ ਵਸਾ ਛੱਡੇ ਨੇ, ਪਿੰਡ ਚ ਬੰਦਾ ਕੋਣੀ, ਪਿੰਡ ਵਿਹਲਾ ਹੋ ਗਿਆ, ਜਵਾਨ ਦੇ ਬੱਚੇ ਨੇ ਕਦਾ 3-4 ਕੀਤੇ ਨੇ, ਉੱਥੋਂ ਟੁਰ ਪੈਂਦਾ, ਕਿੱਥੇ ਜਾਣ ਜਾਂਦਾ, ਮਸਤੂ ਵਾਲੇ ਆ ਜਾਂਦਾ, ਉੱਥੇ ਮਾਰਨ ਨੂੰ ਆਖਿਆ ਤੋ ਮੈਨੂੰ ਘੋੜੀ ਦਿਓ, ਆਖਿਆ ਘੋੜੀ ਨੂੰ ਨਹਿਲ ਵੱਜਿਆ ਖੜਾ, ਆਖਿਆ ਘੋੜੀ ਦਿਓ ਨੀ ਤੇ ਗੋਲੀ ਆਦ ਹੀ ਦੇ, ਮਾਰਾ ਘੋੜੀ ਦੇ ਦਿੱਤੀ, ਘੋੜੀ ਤੇ ਚੜ ਬੈਠਾ, ਘੋੜੀ ਖੋਖਰ ਨੇ ਛੱਡ ਦਿੱਤੀ। ਪੀਰ ਮੁਹੰਮਦ ਅਲੀ ਸ਼ਾਹ ਸਮਾਜ ਘਿਆਲਾ ਦਰਿਆ ਦੇ ਕਿਨਾਰੇ ਤੇ ਨਮਾਜ਼ ਗੁਜ਼ਾਰੀ ਖੜਾ, ਪਿਛਲੀ ਟਾਈਮ ਜਾ ਕੇ ਸੱਜਦ ਦੇ ਕਦਮੀ ਲੱਗ ਗਿਆ, ਆਖਿਆ ਸਜਦਾ
मैं कतल तीन करके आ गया तेरे कोल ते मेरे आके दुआ जा मंग जी अल्लाह मैं बरी कर दे बेटा। सजदे ने खोखर दे हाथ दुआ जा मंगी आख्या जा आप तो तू बरी हो जाएगा। आख्या वो तो फैल दे तोड़ पिया वो तारिये गया है वो थे बाप दे मामा उते कारे दे बैठे ने आके मामे नु सलाम कीता ए चा मुखो हकम अली ब्या बोलदा तफैल नु देंदा गाल सुना ओ पुत्रा पिछे खैर गुजार के आ गया। आख्या अब्बा जी मैं दादी आला कोट भरी जान। आख्या पुत्र किन्ने मारे नी। आख्या सुनियो बाप मेरे आ मोरे मैं सही खा मारे आ पिछे जंगीरा मारी ये चा मैं यकी तेन कतल ने कीते मोर चार चबारे दे गया मैं दिदन गोलियां दे मीह वसा जो कोई राही पांदी नहीं मार गए उन्हां दी खबर नहीं हैगी ये का अकी मैं तेन कतल जा कीते ने आ बाप जी तेरे कोल गया ही मैं इतनी बाप अगे गल करके मुड़सो पिया करके रब नू जा रुका लेख बाप नू देता खड़ा बाप जी मैं क्यों बाप नू रुका लिखते देता है खोखर वो करके रब नू याद जट गड्डी चढ़ गया। आख्या वो तो फैल दे तोड़ पिया मिये वाली कोल पठाना दे पहुंचा जा। आख्या सुनो को सजनो मेरे हो तुहानू मैं देना गल सुना मैं इकबाली दी हो गया तुहाडे कोल गया दे आ मैं उदो पेशो पेश हो जावांगा आ जदो सारे दुश्मन आप देवांगा थां मुका। मुखो पठान बह बोल दे तफैल नू देंदे ने गल सुना खोखरा बह जा नाल हौसले दे इथे बड़ा पुलिस दी जा नी का इथे नारचेला नहीं फड़कदा इथे बड़ा बन्नी दी गई अजा। तहसील लिया विच कोल पठाना दे खोखर पहुंच गया। हफ्ते ताई मलक नू पुलिस पै गई इंदे बाप हाकम वाले नू हफ्ते ताई मलक थकिया अंतरू थानेदार नाल हवालदार नाल गल कीती जिन्ना मेरा पुत्र पेश न होवे मेरी गैल नहीं छुट सकती जरा मैनू छुट्टी दो मैं पुत्र नू जाके लै आवां किधर पाल के। उन्हें छुट्टी दे दित्ती मलक हाकम वाली उत्थों तुर पैंदा। आख्या उत्थों मलक गड्डी चढ़ पिया वो तहसील लिया विच पहुंचा जा। आख्या सुनो पुत्र तफैल तू इथे बैठा है घर बना मैंने पिछे पुलिस लिया बहुत सता मैं मिन्नता करदा तेरिया जाके पेश होखा जा। आख्या सुनियो बाप मेरे आ मैं तू देना गल सुना जे मैं सारा सीधा पेश हो जांदा मैनू खोखर देवनिया फाए चढ़ा अज मैं कोल सज्जना दे आ गया उन्हें मथे दीए कीता ई चा बाप जी पारो कलमा दीन दा अगा जेड़ी हुण करी दा आ खुदा। इतनी गल बात की थी पठान बोल के मलक हकम अली नू आ दिन भी अगर तेन तफैल नहीं देना। आख्या असा तेन तफैल नहीं देना पिछे जाके लाएगा झेड़े मुका जिन्ने तेरे जी है ने इथे लिया के देखा बा असी तेरी जमीन दे मालक नहीं है तेरी जायदाद दे मालक नहीं है तेरे जिया दे मालक ने तेरे जिया पुलिस पूछे दी ना। मुखो हकम अली दा बोलदा पठाना नू देंदा गल सुना तुहाडा मेरा पीर साहब जामन हो गया जे मैं तफैल नू देवा बना जरा भरोखा कलमा दीन दा अगा साथे जेरी करे दयाम खुदा। ओ ले पीर साहब जामन दे के पठाना नू तहसील लिया दे विचो ता पठाना तफैल दिता है नहीं तो मलक हकम अली पठान तफैल नहीं सन देंदे उथे पीर साहब जामन दे के जवान दे बच्चे नू उथों लै आए आके पेश हो गया है। जिले पेश हो गया वो उस वक्त शीशन ते मुकदमा गया चला है जिले जवान कतल करता है वो ले मौके दी गवाह है जीव उमरा दी सनानी। मशरीर ने पूछा उन्हें आखा माई तू की करन गई सा माई आखा मैं लैन गई सा लस्सी शाम दा टाइम है सोते दा टाइम हुंदा खट्टा शाम दा हुंदा टाइम खट्टा ये टाइम आ गया सुबह दा मशरीर पूछा माई तू की करन गई उन्हें आखा मैं लैन गई सा लस्सी सुबह दे टाइम च लस्सी हुंदी शाम दे टाइम च खट्टा हुंदा है मिसले दो ने दो मिसले ने थड़ुक गई माई माई ने सुबह दे टाइम लस्सी आख दित्ती हम थान मशरीर ने आका तफैल मारे नी ये शाय आ दे शाम वेले सोते रहे ने मारे ने टाइम सुबह दा है तफैल मारे तफैल तम बरी। जितने खोखर ने खोखरा ने कोल हथियार ने खोखर जिले बरी होके निकलदा हथों सखना तुरे वाली जट ने पग बधी
तिले आली पैरी जुती है, तुरे आली पग बंदी अगो खोखर बंदूका रैफा लैके खलर बजा तुफैल बरी होके निकल पवे तेन पुन दियो। जितने खोखर सामने खड़े ने सारा ने हथों ध्यान डिग पाए ने, जवान की दाश चली नहीं किसी तो गई, वो हथों सुखना खोखरा को हथियार उन्होंने हथियार ही डिग पे, हथियार डिग पे ने खोखर बरी होके करी आ करी आ गया। आख्या आपका कारोबार करता फिर टुरा टुराया फिर आख्या यारो सुल्तान हैगा ये खोखर वो भी उथो नस पिया वो अज दे पिंड पहुंचाए जा सुनो भाई आज जा मैं तक देना गाल सुना तफैली कतल तीन जा कीते ने आप चल के उन्हें देगा थां मुका उथो अज दे डाकू डोर टुर पिया कोट दे गया ये उन्हें कोट च बंदे जा कले ने चालिया देगी ये चंगी वे तफैल पैसा कुर्सी डा कादर है गया खोखर उनका पुत्र दिता ने नया का कंधा चढ़ा ओनू तफैल ने ताक लिया ओनू तफैल ने ताक लिया वो अगो नहीं बोलिया तफैल दिता फैल चला ओनू जाते ने बेच कले दे गोली बज गई उस जन जिमी ते डिगा आ खोखर दूजा राउंड ब्याह घटदा उनका खोखा फस गया आख्या उठ बो चाचा शेर सुत्या और दुश्मन सिर ते गए नी आ मेरा ही खोखा फस गया चाचा जी उन्हें मेरी कोई नी भी लगती वाह दे खोखर लुक गया भाल दे फिरे ने उन्होंने चाचा भी चा मारे चाचे का पुत्र भी चा मारे भाल दे फिरे ये नहीं लभ्या इनका चटोर लगा इन्हे जा बुलट मारा बुलट मार के ने गोली काट दी ने गोलियां कत्या शेर बुकया जा फैर कड्या तो मुझे जेड़े वो अज ही बंदे नो लाश विचे छड़ दे तो लग कित जा खले आख्या यारो पता है हकम अली नू लग गया वह खोखरा च तुर पे झुगिए गया अगे भाई के भतरीजा ने मोए पे उसी हकम अली मारी ए उन्दा मैं भाई कोल खाला मैं तेरा लवांगा दुख वंडा आजादी रही मेरी ओ भाई मैं तेरा छड़ांगा वैर विवाह। हकम अली यारो भाई के भतरीजे दफना के वो पै गया कसूर वाले भी दा उन्हें उतो दरखास्त चा दिती है उन्हें लई है पुल चढ़ा उतो पुल दे टुर पई वो अजी दे पिंड पहुंची है जा अजी पुलिस नू सुन के वो रोसी पैनी लुकाए जा पता पुलिस नू लग गया मगरे अजी दे पहुंची है जा नाले अजी फैल चला दा नाले देंदा बकरे बुला उते दो कहदे कोली चल गई अंत नू हाजी डिग पिया ए मुखो हाजी बोलदा पुलिस नू देंदा गल सुना मनु बाबल शेर दे नपना आ मेरे पूरे हो गए देसा ये मुखो हकम अली ब्या बोलदा हाजी नू देंदा गल सुना तू मेरा भतरिया दे भाई ओ मरवाए नी वाग बकरे नी दिते घवा याद की रखे दा हाजिया तेरी बुझो हालत कीती ए क्या एक पारा कलमा दीन दा मगर दे दे मगर फांसी चढ़ा जवान दे बच्चे ने सत बंदे फांसी लवा दिते नी हाजी नू पुलिस कट के हाजी नू पुलिस कट के मरवा दिता मगर दे सत बंदे खोखर ने फायल लुआ दिते नी तफैल आपदा टुरया फिरया कारोबार करा करदा करादा फिरया मलक कसमैल दा माल मनी जायदाद जेड़ी फसल जेड़ा चौंदा है तफैल पैंदा है जेड़े बोल बन जांदे ने कनका गए जांदियां ने बोल बन जांदे तफैल पैंदा ते बोल सारे चुक ते लै लैंदा मलक कसमैल दे बोल सारे ढो लैंदा खोखर सात भाई ने जमीन ठेके दे दिंदे तां वी तफैल चुक लैंदा जे राह का तां वी तफैल चुक तफैल उन्हां नूं कोई न्याय नहीं पै दिंदा ओ सते चा खोखर वाले खोखर पाए ने ओ मलक कसमैल दा माल मनी जायदाद उंदियां तियां वी चक खोखरां दे लै गए ने वसीरपुर दे पहले पास तफैल नूं कम पै गया तफैल चा खोखरां दे गया चला है कुशैद नूं कोई कम आख्या कुशैद आख्या अगों मंदा लफ्ज बोली खोखर नूं गल खा गई करी आ जांदा खोखर आप जे करी आ के तैयारी कर लैंदा बकेड़ी कोई तैयारी करदा आख्या खोखर आ गया घरे आपने उन्हें माछी लिया बुला छेती आ जा माछिया आई पानी दिएगा गर्म करा खोखर नहाता है घड़ी बलाट जलो कावे सीसन वा
ਜੱਟ ਪਹਿਲਾਂ ਦੇ ਜ਼ਰੀ ਤੇ ਬਾਪ ਤੇ ਬੰਦ ਖੜੇ ਨੇ ਝਾੜ ਲਾ ਜੁੱਤੀ ਖੋ ਕਰਦੀ ਸੈਬਰੀ ਵਿੱਚ ਕੇਸਰ ਦਿੱਤਾ ਘੁਲਾ ਸੱਦ ਭੈਣਾਂ ਵੱਲ ਨੂੰ ਮਾਰਦਾ ਮੇਰਾ ਘੋੜਾ ਤਾਜੇ ਕਰ ਲਿਆ ਅੱਜ ਉਹਨੂੰ ਮਾਰ ਕੇ ਖੜਕਣਾ ਉਹਨੂੰ ਕੱਪੜੇ ਨਾਲ ਝਾੜ ਉਥੇ ਜੋਰ ਦੇ ਜੀਨਾ ਤੇ ਕਾਠੀਆਂ ਅੱਜ ਹੋਵਾਂ ਮੈਂ ਘੋੜੇ ਦਾ ਸਵਾਰ ਅੱਜ ਮੈਂ ਜਾਣਾ ਖੋਖਰਾਣ ਦੀ ਬਾਰ ਨੂੰ ਆ ਘੁਮਿਆਰਾ ਦੇ ਖੇਡਾਂਗਾ ਬੜੇ ਸ਼ਿਕਾਰ ਇਤਨੀ ਗੱਲਬਾਤ ਕੀਤੀ ਬਾਪ ਨੂੰ ਪਤਾ ਲੱਗ ਗਿਆ ਬਾਪ ਆ ਗਿਆ ਕਿਹਾ ਤਫਾਇਲ ਕਿਹਦੇ ਚੱਲਿਆ ਆਖਿਆ ਅੱਬਾ ਜੀ ਮੈਨੂੰ ਇੱਥੇ ਕੰਮ ਏ ਆਖਿਆ ਸਾਫ਼ ਸਿੱਧੀ ਤਫਾਇਲ ਮੈਨੂੰ ਗੱਲ ਦੱਸ ਦਿਓ ਕਿ ਤੂੰ ਅੱਜ ਤਿਆਰੀ ਕਿਹਦੇ ਕਰ ਦਿੱਤੀ ਅੱਬਾ ਗਾਤੀ ਤੂੰ ਤਾਂ ਕਿਹਦੇ ਵਹਿਮ ਨੂੰ ਪਾਇਆ ਗਿਆ ਆਖਿਆ ਅੱਬਾ ਕਹਾਣੀ ਕਾਦੀ ਮੈਂ ਰਾਣੀ ਨੂੰ ਚੁੱਕਣ ਚੱਲੇ ਕੁਰਸ਼ੈਦ ਨੂੰ ਅੱਗੋ ਜਵਾਬ ਦੋ ਪਿਓ ਪੁੱਤਰਾਂ ਦੇ ਆਹਮੋ ਸਾਹਮਣੇ ਜਵਾਬ ਆਵਣ ਦੇ ਪਿਓ ਠੱਲੇ ਦਾ ਪੁੱਤਰ ਜਾਵੇ ਦਾ ਥੋੜੀ ਉਮਰ ਲਾ ਖਾ ਕੇ ਹਨਸ ਆ ਗਏ ਚੁਗਣ ਮੋਤੀ ਤੇ ਮਿੱਠਾ ਬੋਲ ਦੇਣੀ ਬਹੁਤੀ ਉਮਰ ਲਾ ਖਾ ਕੇ ਕਾਂਗ ਆ ਗਏ ਸਾਰੀ ਉਮਰ ਰੂੜੀਆਂ ਫੋਲ ਦੇਣੀ ਜਦੋਂ ਯਾਰ ਯਾਰਾਂ ਨੂੰ ਮਿਲ ਪੈਂਦੇ ਉਦੋਂ ਘੁੰਡੀਆਂ ਦਿਲਾਂ ਦੀਆਂ ਖੋਲ ਦੇਣੀ ਜਦੋਂ ਉਮਰ ਦੀ ਆਣ ਮਿਆਜ ਪੁੰਨੀ ਚਾਰੇ ਬੁਰਜ ਬੰਦੇ ਦੇ ਡੋਲ ਦੇਣੀ ਆਖਿਆ ਸੁਣਿਓ ਬਾਪ ਮੇਰਿਆ ਮੈਂ ਤੇ ਦੇਨਾ ਗੱਲ ਸੁਣਾ ਮੈਨੂੰ ਕੁਛ ਇਹਦੀ ਬੋਲੀ ਜਾ ਮਾਰੀਏ ਮੈਨੂੰ ਬੋਲੀ ਗਈ ਏ ਖਾ ਮੰਮੀ ਤਲੀ ਦੇ ਰੱਖ ਲਈਏ ਆਖਿਆ ਖੋਖਰਾਂ ਦੇ ਲੁਕਣਾ ਹੀ ਜਾ ਮੈਂ ਉੱਥੇ ਹੀ ਡਾਕਾ ਮਾਰਨਾ ਮੈਂ ਰਾਣੀ ਲਿਆਵਣੀ ਚਾ ਬਾਪ ਜੀ ਭਾਰ ਕਲਮਾ ਦੀਨ ਦਾ ਫਜਰੇ ਜਿਹੜੀ ਕਰੇ ਦਾ ਆਪ ਖੁਦਾ ਇਹ ਤੁਲਾ ਸੀ ਮੇਰੇ ਹੱਥ ਦਾ ਉਹਦੇ ਸੁਬੜੇ ਖੁੱਲ ਗਏ ਇਹ ਵੱਜੀ ਠਾਰ ਦਰਜਾ ਦੀ ਕਾਨੇ ਲੰਮੇ ਵਹਿਣ ਗਏ ਉਹ ਤਿੱਤਰ ਹੱਥਾਂ ਦੇ ਪਾਲਵੇ ਜਿਹੜੇ ਉਹ ਵੀ ਉੱਡ ਗਏ ਉਹਨਾਂ ਤਿੱਤਰਾਂ ਵੱਤ ਨੀ ਆਵਣਾ ਪਿੰਜਰੇ ਖਾਲੀ ਰਹਿਣ ਦੇ ਪਏ ਉਹ ਜਿਨ੍ਹਾਂ ਦੇ ਯਾਰ ਪਰਦੇਸੀ ਹੋ ਗਏ ਆ ਬਾਪ ਜੀ ਇਹਨਾਂ ਸਜਰੇ ਸੂਲਦੇ ਪਏ ਇਤਨਾ ਅੱਗੋ ਬਾਪ ਨੇ ਜਵਾਬ ਕੀਤਾ ਅੱਗੋ ਜਵਾਬ ਇੱਕ ਜਵਾਬ ਕਰਦਾ ਕਿਹੜਾ ਕੋਈ ਕਰਦਾ ਆਖਿਆ ਸੁਣਿਆ ਪੁੱਤਰ ਤਫਾਇਲ ਆ ਤੂੰ ਅੱਗੇ ਕਿੰਨੇ ਕਤਲ ਚਾ ਕੀਤੇ ਨੇ ਤੈਨੂੰ ਲਿਆ ਰੱਬ ਬਚਾ ਜਿਹਦੇ ਕਾਮਯਾਬ ਹੋ ਗਿਆ ਮੈਂ ਕੁਸ਼ੈਦ ਨੂੰ ਜਾ ਕੇ ਲਿਆਵਾਂਗਾ ਵੀ ਵਾਹ ਉਹ ਮੈਂ ਮਿੰਟਾਂ ਕਰਦਾ ਤੇਰੀਆਂ ਉਹ ਕਿ ਦੁਹਾਰਾ ਹੌਸਲੇ ਨਾਲ ਟਪਾ ਆਖਿਆ ਸੁਣਿਓ ਬਾਪ ਮੇਰਿਆ ਖੋਖਰ ਆਪਣੀਆਂ ਸ਼ਰਮਾਂ ਲੈ ਗਏ ਉਹਨਾਂ ਦੇ ਮਨ ਚ ਡਾਢੇ ਚ ਆ ਮੈਂ ਮੋੜ ਨੀ ਘਰ ਤੇਰੇ ਜੰਮਣਾ ਮੇਰਾ ਤਫਾਇਲ ਦਾ ਰੱਖਿਆ ਨਾ ਮੈਂ ਮੋੜ ਨੀ ਘਰ ਤੇਰੇ ਜੰਮਣਾ ਮੇਰਾ ਤਫਾਇਲ ਨਾ ਰੱਖਿਆ ਨਾ ਮੈਂ ਬੁਲੇਵਾ ਹੀ ਬੱਗੇ ਸ਼ੇਰ ਦਾ ਉਹ ਮੇਰੇ ਸ਼ੇਰਾਂ ਮਗਰੇ ਨੀ ਤੋਰ ਉਹ ਅੱਜ ਮੈਂ ਮਹਿਲਾ ਤੋਂ ਰਾਣੀ ਏ ਲਾਵਣੀ ਉੱਥੇ ਕੋਖਾਂ ਦੇ ਵੇਖਾਂਗਾ ਜ਼ੋਰ ਉਹਨੇ ਨੂੰਹ ਵੱਜਣਾ ਏ ਤੇਰੀ ਮੈਥੋਂ ਸਿਆ ਵਿਆਹਣ ਵਾਲਾ ਏ ਹੋਰ ਕੌਣ ਬਾਪ ਜੀ ਬਾਹਰੋਂ ਕਲਮਾ ਦੀਨ ਦਾ ਜਿਵੇਂ ਮੇਰੇ ਮੌਲਾ ਨੂੰ ਹੈ ਮਨਜ਼ੂਰ ਕਦੀ ਅਖੇ ਵੁੱਢ ਪੋਕਾਵਾ ਰਾਤ ਘਾਤ ਲਾ ਮੁੱਠੇ ਬਾਸ਼ਕ ਨੀ ਨਾਗ ਪਹਾੜਾਂ ਦੇ ਕੁੰਡਲ ਮਾਰ ਕੇ ਸੁੱਤੇ ਮੈਂ ਡਰ ਦੀ ਹੱਥ ਨਾ ਲਾਵਾਂ ਡਾਂਗ ਚਲਾ ਦੇ ਪੁੱਠੇ ਇਸ਼ਕ ਮੋਹਰੇ ਦੀਆਂ ਗੋਲੀਆਂ ਢਾ ਜਾਂਦੀਆਂ ਜੁੱਸੇ ਆ ਜੱਫੀ ਘਾਟ ਕੇ ਮਿਲ ਗਏ ਕਾਹਨੂੰ ਐਵੇਂ ਫਿਰਦੇ ਦੇ ਰੁੱਠੇ ਆਖਿਆ ਸੁਣ ਫਜੰਦਾ ਮੇਰਿਆ ਤੂੰ ਸੱਤ ਬਗਾਨੀ ਨੂੰ ਚੱਲਿਆ ਨਾਲ ਨੀ ਤੇਰੇ ਹੋਣੇ ਵੀ ਰਾਹ ਉੱਥੇ ਸ਼ਰੀਕੀ ਮਾਮਲਾ ਬਣ ਗਿਆ ਨਾ ਜਾਰੀਏ ਧੋਖਾ ਨਾ ਜਾਵੇ ਹੋ ਮੈਂ ਮਿੰਟਾਂ ਕਰਦਾ ਤੇਰੀਆਂ ਤਫੈਲ ਮੁਹੰਮਦ ਅਜੇ ਤੂੰ ਠੰਡਾ ਹੋ ਆਖਿਆ ਸੁਣਿਓ ਬਾਪ ਮੇਰਿਆ ਇਹ ਤੂੰ ਫਿਕਰ ਜ਼ਰਾ ਨਾ ਕਰ ਤੈਨੂੰ ਰੱਬ ਜਾ ਕੀਤਾ ਸਾਵਿਆ ਲਾ ਦੇ ਸ਼ਰੀਕਾਂ ਵਾਲੇ ਤੂੰ ਡਰ ਅੱਗੇ ਪੰਜ ਪੁੱਤਰ ਨੇ ਤੋਏ ਦੇ ਮੈਂ ਜੇਠਾ ਜੰਮਿਆ ਤੇਰੇ ਘਰ ਇਹ ਜਿੰਨਾ ਚਿਰ ਮੇਰੀ ਹੈ ਜਾਤੀ ਮੈਨੂੰ ਕਿਸੇ ਤੋਂ ਨੀ ਆਉਂਦਾ ਹੀ ਡਰ ਮੈਂ ਆਵਾਂਗਾ ਰਾਣੀ ਨੂੰ ਲੈ ਕੇ ਆ ਖਾਲੀ ਮੁੜ ਕੇ ਨੀ ਆਉਣਾ ਹੀ ਘਰ ਆਖਿਆ ਸੁਣ ਮਿੰਟਾਂ ਕਰਦਾ ਤੇਰੀਆਂ ਕਾੜਾ ਕੁੜ ਛੱਡੀ ਦਾ ਛੱਡ ਚਾ ਤੈਨੂੰ ਦੇਵਾਂਗਾ ਮਣੇ ਪਰਨਾ ਇਸ ਨਹੀਂ ਓ ਵਸਣਾ ਇਹਨੇ ਤੇ ਨਾ ਧੋਖਾ ਕਮਾਉਣਾ ਚਾ ਮੈਂ ਮਿੰਟਾਂ ਕਰਦਾ ਤੇਰੀਆਂ ਉਹ ਤਫੈਲ ਮੁਹੰਮਦਾ ਹੋ ਸਿਆਣਾ ਜਾ ਆਖਿਆ ਇਹਦੀ ਤੂੰ ਮਾਂ ਮਾਰੀ ਇਹਦੀ ਤੂੰ ਭੈਣ ਮਾਰੀ ਤੂੰ ਇਹਦਾ ਮਾਮਾ ਮਾਰਿਆ ਇਹਨਾਂ ਦਾ ਕੁੜਮਾਈ ਤੂੰ ਸ਼ਹੀਦ ਕੀਤਾ ਇਹ ਜਦਕਾ ਤੇਰੀ ਦੁਸ਼ਮਣ ਇਹਦਾ ਖਾਲਾ ਤਫੈਲ ਛੱਡ ਦੇ ਮਗਰ ਨਾ ਜਾ ਆਖਿਆ ਸੁਣਿਓ ਬਾਪ ਮੇਰਿਆ ਤੂੰ ਕਿਹੜਾ ਅਕਲ ਦਿਨਾ ਇਹ ਤੂੰ ਪੱਲਿਓ ਖਰਚ ਨੀ ਕਰਨਾ ਐਵੇਂ ਖਲਾਂ ਝੇੜੇ ਲਾ ਮੈਂ ਬਰਸਾ ਰਾਣੀ ਲਿਆਵਣੀ ਮੈਂ ਪੱਕੇ ਵਹਿਦੇ ਕੀਤੇ ਨੇ ਚਾ ਬਾਪ ਜੀ ਭਾਰ ਕਲਮਾ ਦੀਨ ਦਾ ਅਗਾਂ ਜਿਹੜੀ ਹੁਣ ਕਰੀ ਦਾ ਆਪ ਖੁਦਾ ਆ
ਉੱਥੇ ਯਾਰ ਖੋਖਰ ਮਾਰ ਕੁਮਾਰ ਨਹੀਂ ਉਡੀਕਦਾ। ਖੋਖਰ ਚਾਰ ਘੋੜੇ ਤੇ ਗਿਆ, ਉਦੋਂ ਫੱਗਣ ਦੀ ਹੀ ਸੀ ਬਈ। ਜਦੋਂ ਖੋਖਰ ਨੇ ਚਾਕੇ ਚ ਡਾਕਾ ਮਾਰਿਆ ਗਿਆ, ਉੱਥੇ ਜਾਂਦੇ ਫੈਲ ਚਲਾ ਦਿੱਤਾ, ਸਭ ਦੁਨੀਆਂ ਬਹਾਦਰ ਕੀਤੀ ਸੀ ਚਾਹ। ਉੱਥੇ ਨੌਕਰਾਂ ਬੰਦੂਕਾਂ ਨੇ ਸੱਟੀਆਂ, ਮਲਕ ਜੀ ਸਾਡੀ ਵਾਹ ਨੀ ਕਾ, ਕਿਹੜੇ ਹੈਗੇ ਨੀ ਖੋਖਰ, ਕਿੱਥੋਂ ਡਰਦੇ ਗਏ ਨੀ ਕੰਡ ਵਖਾ, ਅਸੀਂ ਮਿੰਨਤਾਂ ਕਰਦੇ ਤੇਰੀਆਂ, ਸਾਨੂੰ ਜਿੰਦੋ ਨਾ ਦੇਵੀ ਥਾਂ ਮੁਕਾ। ਫੈਜੀ ਹੈਗਾ ਇਹ ਮਾਰ, ਉਹ ਵੀ ਖੋ ਕੋਨੇ ਤੇ ਗਿਆ, ਖੋਖਰਾ ਕਿੱਥੇ ਹੋ ਤੇਰੀ ਰਾਣੀ, ਆਪਦੀ ਰਾਣੀ ਨੂੰ ਲਾਇਆ ਖਾ ਚਾ, ਅੱਜ ਪਾਰਾ ਫੈਜੀ ਮਾਰ ਦਾ ਲੱਗ ਗਿਆ। ਉਥੋਂ ਤੋਂ ਫੈਲ ਸੀ ਉਭਰਿਆ, ਚਾਂ ਚਬਾਰੇ ਤੇ ਗਿਆ, ਉਥੇ ਕੁਰਸ਼ੈਦ ਸੁੱਤੀ ਪਈ, ਸੁੱਤੀ ਕੁਰਸ਼ੈਦ ਨੂੰ ਡਿਆ ਬਿਠਾ, ਆਖਿਆ ਉਠਾ ਰਾਣੀਏ ਸੁੱਤ ਗਈ, ਮੈਂ ਭੁੱਖਾ ਨੀ ਤੇਰੇ ਇਸ਼ਕ ਦਾ, ਮੈਨੂੰ ਕਾਹਨੂੰ ਦਿੱਤੇ ਨੀ ਵੈਲ ਪਾ, ਉਹ ਚੱਲ ਘਰਾਂ ਨੂੰ ਚੱਲੀਏ, ਇੱਥੇ ਹੁਣ ਤੂੰ ਬੈਠੀ ਏ ਘਰ ਬਣਾ। ਆਖਿਆ ਮੁੱਕੋ ਕੁਰਸ਼ੈਦ ਰੋ ਪਈ, ਤਫੈਲ ਨੂੰ ਦਿੰਦੀ ਏ ਗੱਲ ਸੁਣਾ, ਜਿਹਦੇ ਦਾ ਮੇਰਾ ਬਾਪ ਮਾਰ ਗਿਆ, ਤੂੰ ਸਾਡੇ ਸਾਂ ਵੈਰ ਪਿਆ, ਸਾਡੇ ਕੋਲ ਪਰਦੇਸੀ ਸੀ ਆ ਗਿਆ, ਉਹ ਵੀ ਤੂੰ ਦਿੱਤਾ ਥਾਂ ਮੁਕਾ, ਵੀ ਅਸੀਂ ਸੁਖੀ ਸਵਾਲੀ ਪੈ ਵਾਸਤੇ ਸਰ ਰੱਬ ਦਿੱਤੇ ਨੇ ਵੈਲ ਵੀ ਪਾ, ਵੇ ਤੂੰ ਮੇਰਾ ਤਾਂ ਰੋਬੜੂ ਬਣ ਗਿਆ, ਤੇਰਾ ਭਲਾ ਕਰੇ ਖੁਦਾ, ਮੈਂ ਤੇਰੇ ਨਾਲ ਨੀ ਜਾਣਾ, ਜਾ ਕੇ ਦੂਲਾ ਸਦਾ ਬਾਪ ਹਾਕਮ ਅਲੀ ਨੂੰ ਲਿਆ। ਤੂੰ ਮੇਰੀ ਮਾਂ ਮਾਰੀ, ਤੂੰ ਮੇਰੀ ਭੈਣ ਮਾਰੀ, ਤੂੰ ਮੇਰਾ ਮਾਮਾ ਮਾਰਿਆ, ਨਾ ਜਾਣੀਏ ਮੈਨੂੰ ਵੀ ਮਾਰ ਦੇਵੀ, ਮੈਂ ਤੇਰੇ ਨਾਲ ਕਦੀ ਨਾ ਜਾਵਾਂ, ਜਾ ਕੇ ਆਪਦੇ ਬਾਪ ਨੂੰ ਲੈ ਆ। ਆਖਿਆ ਸੁਣ ਸਾ ਮਹਿਲਾਂ ਦੀ ਰਾਣੀਏ, ਕਈ ਮੂੰਹ ਹੋਰ ਨਾ ਕਰ ਲਾ, ਸਭੇ ਮਨ ਰਜਾਈ ਨੀ ਰੱਬ ਦੀਆਂ, ਰੱਬ ਦਾਦਾ ਬੇਪਰਵਾਹ, ਤੂੰ ਇੱਥੇ ਹੋਣੀ ਵਾਰਦ ਹੋ ਗਈ, ਬਸ ਮੇਰੇ ਨੀ ਰਹੀ ਸੀ ਕਾ, ਮੈਂ ਤੇਰੀ ਨਿੱਤ ਮਾਂ ਨੂੰ ਆਖਦਾ, ਸਾਡਾ ਸ਼ਰੀਕਾ ਨੂੰ ਕੋਲ ਨਾ ਬਹਾ, ਇਹ ਰਾਤ ਆਈ ਤੂੰ ਪਿਛਾਨੀ ਹਾੜ ਦੇ, ਉਹਨੂੰ ਮੈਂ ਦਿੱਤਾ ਈ ਥਾਂ ਮੁਕਾ, ਉਦੋਂ ਮੈਂ ਅਲੀ ਸ਼ੇਰ ਤੇ ਮੀਏ ਖਾਂ ਸੁਲਤਾਨ ਨੂੰ ਮਾਰਨਾ ਸੀ, ਆ ਜੱਤੀਏ ਜਿੰਨਾ ਤਿੰਨਾਂ ਦਿਨਾਂ ਦਾ ਵਾਅਦਾ ਕੀਤਾ ਸੀ ਚਾਹ। ਉਹ ਸਹੀ ਖਾਂ ਮਾਰ ਗਿਆ ਨਾਲ ਤਕਦੀਰ ਦੇ, ਉਹਦਾ ਤੇ ਮੇਰਾ ਰਾਂਝ ਨਹੀਂ ਸੀ ਕਾ, ਇੱਥੇ ਰਾਣੀਏ ਦੋ ਧਿਰਾਂ ਦੇ ਮਾਰ ਗਏ, ਹੁਕਮ ਰੱਬੀ ਗਿਆ ਇਹ ਆ, ਇਹ ਨਿਤਨੀ ਜਵਾਨੀ ਰੰਗਲੀ, ਇਹ ਨਿਤਨੀ ਕਾਲੇ ਕੇਸ, ਇਹ ਨਿਤਨੀ ਮਹਿਲੀ ਰਾਣੀਆਂ, ਨਿਤਨੀ ਰਾਜਾ ਦੇਸ, ਤੂੰ ਵੀ ਇਹ ਭੰਗੂੜਾ ਨੀ ਇਸ਼ਕ ਦਾ, ਝੂਟੇ ਪਿਆ ਜਾਂ ਮੇਸ਼, ਇਹ ਪੂਰੇ ਕਦੀ ਨੀ ਉਤਰੇ, ਦੁਸੇਰਿਆਂ ਨਾਲ ਸੇਰ, ਇਹ ਪੱਲੇ ਖਰਚ ਨੀ ਬੰਨਦੇ, ਇਹ ਪੈਂਚੀ ਤੇ ਦਰਵੇਸ਼, ਇਹ ਜਿਨ੍ਹਾਂ ਨੂੰ ਤਕਵੇ ਨੀ ਰੱਬ ਦੇ, ਉਹਨਾਂ ਆਪਣੀਆਂ ਆ ਰਾਣੀਏ ਕੋਟ ਤੇ ਚੱਲ ਤਮਾਸ਼ਾ ਵੇਖ। ਆਖਿਆ ਮੈਂ ਤੇਰੇ ਨਾਲ ਤਫੈਲ ਕਦੀ ਨਾ ਜਾਵਾਂ, ਆਖਿਆ ਨਾਲੇ ਮਿੰਨਤਾਂ ਵੀ ਕਰਦੀ, ਨਾਲੇ ਹੱਥ ਵੀ ਜੋੜੇ ਤਫੈਲ ਮਾਰਨਾ, ਮੈਨੂੰ ਵੇ ਡਾਡੀਆਂ ਵਾਜਦੀਆਂ ਸੱਟਾਂ, ਮੇਰੇ ਸਿਰ ਤੇ ਨੀ ਮਾਪੇ ਵੇ ਦੁੱਖ, ਕਿਨੂੰ ਮੈਂ ਦੱਸਾਂ ਵੇ ਮੁਲਕੋਂ ਮੈਂ ਬਾਜ ਕੇ ਟੁਰ ਗਈ ਕੁਰਸ਼ੇ ਦੀ ਅੱਜ ਵਾਂਗ ਟੱਕਾ। ਜਵਾਨ ਨੇ ਮਹਿਲਾ ਤੋਂ ਲਾਹ ਲਈ, ਜਿਹੜੇ ਖੋਖਰ ਨੇ ਉਸ ਵਕਤ ਲੁਕ ਗਏ ਨੇ, ਚਮਾਰਾਂ ਨੇ ਵੜ ਗਏ ਨੇ, ਕੋਈ ਬੰਦਾ ਬਾਹਰ ਨੀ ਨਿਕਲਿਆ। ਜਿਲ੍ਹੇ ਉਸ ਘੋੜੇ ਉੱਤੇ ਸੱਟ ਲਈ ਤੇ ਤਫੈਲ ਲੈ ਕੇ ਟੁਰ ਪੈਂਦਾ, ਜਿਲ੍ਹੇ ਲਿੰਕ ਉੱਤੇ ਆ ਜਾਂਦਾ, ਆਹ ਲਿੰਕ ਉਹ ਚੱਕ ਦੇ ਕੋਲੋਂ ਟੱਪਦੀ, ਜਿਹੜੇ ਲਿੰਕ ਤੇ ਆ ਜਾਂਦਾ ਪਿੱਛੇ ਖੋਖਰ ਚਮਾਰਾਂ ਦੇ ਚਾਰ ਤੇ ਲੱਗੇ ਨੇ ਫਾਇਰ ਕਰਨ, ਅੱਗੇ ਬੰਦਾ ਬਾਹਰ ਕੋਈ ਨੀ ਨਿਕਲਿਆ। ਗਾਦਰਾਬਾਦ ਆ ਜਾਂਦਾ ਨੂਰੇ ਚੰਨੇ ਕੋਲ, ਆਖਿਆ ਮੇਰੀ ਰਾਤ ਦਬਾਓ, ਤੇਰੀ ਰਾਤ ਫੈਲ ਕਦੀ ਨਾ ਟੱਪੇਗੀ। ਕਿਉਂ? ਆਖਿਆ ਖੋਖਰਾ ਤੂੰ ਤਾਂ ਪਿੱਛੇ ਡਾਕਾ ਮਾਰ ਕੇ ਲਗਾ ਆਣਾ, ਕਤਲ ਕਰਕੇ ਲਗਾ ਆਣਾ, ਤੇ ਤੇਰੇ ਤਾਂ ਮਗਰ ਪੁਲਿਸ, ਤੇਰੀ ਰਾਤ ਮੈਥੋਂ ਨੀ ਪੈਂਦੀ। ਕਿੱਥੇ ਜਾਂਦਾ ਮਾਲੇ ਬੁੱਕਣ ਕੀ ਆ ਜਾਂਦਾ ਆਪਦੇ ਘਰੀ, ਨਾਲੇ ਚਾਚੀ ਏ ਨਾਲੇ ਸਾਲੀ ਏ, ਉਹ ਨਿਆ ਕੇ ਵਾਰ ਵਾਰ ਕੇ ਦੁੱਧ ਪਪੀਤੇ ਨੇ, ਰਾਤ ਰਿਹਾ ਬੁੱਕਣ ਕੀ ਉੱਥੋਂ ਦੀ ਨੇ ਟੁਰ ਪੈਂਦਾ ਆਪਦੇ ਕੋਟੇ ਚ ਆ ਜਾਂਦਾ ਚੂਣੀ ਦੇ ਕੋਲ। ਰਾਣੀ ਨੂੰ ਇੱਥੇ ਜਾਂ ਛੱਡਿਆ, ਉਹਨਾਂ ਡਾਕੇ ਦਾ ਮੁਕਲਮਾ ਜਾਂ ਕੀਤਾ, ਤਫੈਲ ਨੂੰ ਪੁਲਿਸ ਪਏਗੀ। ਤਫੈਲ ਉੱਥੋਂ ਨਸ ਪਿਆ, ਮੁਹੰਮਦ ਅਲੀ ਖਾਈ ਆਲਾ ਰੰਗੜ, ਉਹ ਰੰਗੜ ਕੋਲ ਪਹੁੰਚ ਗਿਆ। ਪੁਲਿਸ ਜਾਂ ਬੇਗਪੁਰ ਸਾਂਦੇ ਨੂੰ ਛਾਪਾ ਮਾਰਿਆ, ਇਹਦਾ ਭਰਾ ਹੈ ਮਾਓ ਸਕਾ, ਉਹਦੇ ਨਾਂ ਹੈ ਮੁਜ਼ੱਫਰ ਤੇ ਇੱਕ ਦੇ ਨਾਂ ਹੈ ਅਕਬਰ। ਮੁਜ਼ੱਫਰ ਵੀ ਕਾਬੂ ਆ ਗਿਆ, ਸ਼ਰੀਕ ਵੀ ਸਾਰੇ ਕਾਬੂ ਆ ਗਏ ਨੇ, ਪੁਲਿਸ ਨੇ ਹੱਥ ਕੜੀਆਂ ਮਾਰ ਕੇ ਉਹਨਾਂ ਡੇਰੇ ਬਾਹਰ ਛੱਡੇ। ਖੋਖਰ ਨੂੰ ਖਬਰ ਹੋ ਗਈ ਵੀ ਖੋਖਰਾ ਤੇਰੇ ਭਰਾ ਵੀ ਕਾਬੂ ਆ ਗਏ, ਉਹਨਾਂ ਦੇ ਸ਼ਰੀਕ ਵੀ ਸਾਰੇ ਪੁਲਿਸ ਫੱਦੀ ਬੈਠੀ, ਗਰਦ ਬੜੀ ਲੈ ਪਈ। ਨੁਕਰੇ ਘੋੜੇ ਤੇ ਜੱਟ ਚੜਿਆ ਹੈ, 11 ਗੋਲੀਆਂ ਨੇ ਹੱਥ ਚ,
जिले आके बेगपुर सांदे आके मुजफ्फर दी कंध ते डेरे दे ते आके मोरी च रखी उते कंध दी। थानेदार नूं आवाजा कीता, क्या जमादारा जा तां सामने हो जा ते गोली विच कले दे ठुके दी, कले तो मनी कदी ना जावी दी। ए बेगुनाह नूं क्यों काबू कीती बैठा, गुनाहवार मैं आ, मैं तेरा मुर्दम तेरे सामने आ गया। इन्हां दी हथकड़ियां पट दे नहीं तां गोली आ दी ते भलके चूनी मैं 12 बजे पेश हो जावांगा। थानेदार दे तरक जा पैने, थानेदार उस वक्त उन्हें भरा नहीं गोल हथ कड़िया पटिया गई ने सारे शरीकों के हथ कड़िया पा पुआ, लोग जिदे है लोग आप आपके घर बह गए। कादर खोखर हो गए पोपे आले दा, वो अगे मुंशी सी, उन्हें कुरशैद बीबी आख्या हूं तफैल ना आवे। क्यों आख्या? आख्या तेरे अगे मुंशी आगे नुकरानिया, तेरे अगे कारोबार करे तफैल ना आवे। उन्हें खाने ना आवे तफायल छुट के करी आया था। रानी आख्या खबरदार तू कौन ते मैं कौन जो मेरे घरी आ जाने। आख्या तफायल आख्या सजना मितना लख ते जाके चुक ते लिया, नहीं करी आके ते रानी बदल गई। आख्या यारो तफायल बंदा जा कर लिया, तफायल बंदा जा कर लिया, नेका जे चोडे च गया है उथो नेका दे तुर पिया, विच कसूर दे गया है कसूर च वास ने चुक ले, वे चुगिया दे गए ने वो तो रालते डेरे बह गए, पक्का मशवरा पक गया बह गए, पक्का मशवरा पक गया, पकेड़े केड़े जवान ने इकट्ठे करिए चा, सदरो मंदली जल्ले दे नू वो भी खरना दे ओ बुला, सदरो आ मैं खुदा बशक नू वो भी मिये सुल्तान दे लोहे आले ते लोहा नार ला, उधर कोकर नाता सी खड़ी प्लाट जदों काबे सीस ने वा खोखना सजना फेरे बदे ने चा, खोखना साढ़े लाग दिती जा, भावे दिन दी कुरशेदी नी महिला तो लवी खा ला, वो तो पौर साग चुकते पै गया कोट वाले भी रा, मिर्जे सियाली ने किलियां ठोकिया, खोखर पौड़ी दिती ये ला, वो तो तफायल सी उभरिया चार चबारे दे गया, वो तो कुरशैद सुती पई, सुती कुरशैद नू लिया उठा, आ क्या ठा रानी है सुत जी तेरे पिछे मैं लागते, मैं चाक खोखर ने लुका सा जा, मैं उसे वांग बकरे नहीं बोकदा, मैं किसे नहीं कीती सी था, केरे तेरे नहीं नान के, ओ दिहाड़े गए सन कांडवा खा, आई तू गल कर ला जिन देवांगा जिंदो था मुका, मुको कुछ रो पई तफायल नू देंदी गल सुना, तेरी मैं लाड़िया हो गई तू मेरा हो गया, तेनू कट दी वास्ते रब दे तफायल मोहम्मदा मैं जिंदो ना देवी था मुका। मुको तफायल पा बोलदा कादर खोखर नू देंदा गल सुना, कादर आपदी हथी मौत मांग लै केड़ी तू मरना किते तेरे देवा मैं गोड़ बना, कादर गल पला कत दे खोखर दे कदमी लग गया तेन मैं कतदा वास्ते रब दे मैनू जिंदो ना देवी था मुका, उन्हें मैं कत लवाना तरंगड़ी भांडे लंघ मैं पोपे आला भी जानदा, कादर आपदी जान बचा के वो उपर चूनी गया, उन्हें उतो दरखास्त चा दिती है उन्हें लई है पुलिस चढ़ा, उतो पुलिस दे टोड़ पई उन्हें कोर्ट नू घेरा कत लिया, उदो हथ कड़ी खोखर नू वज गई वांग सोने को उजर नहीं किया चा, उन्हां दी बंध के ढक आ यारो मुड़ पवा के कसूर तुन्नी है चा। जवान जेल च काबू आ गया, आख्या भी खोखरा तेरा दाला ठूठा पै उवें जाके सियान सकना, खोखर नू वैल थोड़े नहीं पै, खोखर नू वैल यारो बड़े पै नहीं हुक्म पुरशैद बीबी ने थानेदार नाल मशवरा कीता भी हुण किवें कीता जाए। आख्या पुरशैद बीबी जे तेरी मां उन्हें मार दिती, तेरी भैन उन्हें मार दिती, तुहाडा कुटुंबा सारो मारी खा, उन्दे नाल राजी नामा कर लै नहीं तां हुण तेरे सिर ते आया ला मार तेनू भी दे सी। पुरशैद बीबी ने थानेदार ने अच्छी गल दसी, उन्हें आख्या हुंदी है जिहड़ी मेहनत कर लै। आख्या यारो तू हुक्म तरीक दा आ गया, कुरशैद मगर भुगती है जा, जवान भी जेल चो निकलते सामने हो गया। आख्या शेर दी विच पिंजरिया दे बुक दे, ए राणिए नी शेर विच पिंजरिया दे बुक दे, शेरां नू परवाह नहीं का, जेड़े दिहाड़े मैं छुट के आ गया तेन देवांगा जिदो था मुका, मुको कुरशैद रो पई मलक हाकम अली नू देंदी गल सुना, इंदी मैं पाई हो गई ये मेरा हो गया, तेनू कत दी वास ते रब दे इन तू लै घरां नू जा, उथों तिन्ने रे टुर पै विच खुटियां दे गए ने आ, उते खुशिया हैगा बलोच, उहने काजी जा सद्दिया उहने की
ਕੀਤਾ ਆਖਣ ਕਾ ਇਹ ਜਰਾ ਭਰੋ ਕਲਮਾ ਦੀਨ ਦਾ ਅਗਾਂ ਭਾਈ ਜਿਹੜੀ ਕਰੇ ਦਾ ਆਪ ਖੁਦਾ ਉੱਥੇ ਆਖਣ ਕਾ ਆ ਗਿਆ ਕੋਕਰ ਆਪਦੇ ਘਰ ਆ ਗਿਆ ਆਪਦੇ ਰਕਬੇ ਤੇ ਕਾਮਯਾਬ ਹੋ ਗਿਆ ਜਿਹੜਾ 1800 ਕਮਾਵਾਂ ਰਕਬਾ ਰਕਬੇ ਉੱਤੇ ਕਾਮਯਾਬ ਹੋ ਗਿਆ ਇਸਤੇਮਾਲ ਹੋਈ ਛੀਨੇ ਵਾਲੀ ਜ਼ਮੀਨ ਉਲਟ ਪਾ ਲਈ ਕੋਕਰ ਦੀ ਗੁੱਡੀ ਚੜ ਗਈ ਇਹ ਨਾਲ ਸਮਾਨ ਦੇ ਜਾ ਲੱਗੀ ਹਿੰਦੁਸਤਾਨ ਚ ਜੱਟ ਆ ਜਾਂਦੇ ਨੇ ਰਿਆਸਤ ਚ ਜੰਮੂ ਆ ਜਾਂਦੇ ਨੇ ਖੋਖਰ ਬਲੈਕ ਕਰਦਾ ਹੈ ਸ਼ਿਕਾਇਤਾਂ ਹੋ ਗਿਆ ਤਫੈਲ ਬੜੀ ਬਲੈਕ ਕਰਦਾ ਹੈ ਚਾਰੇ ਥਾਣੇ ਨੇ ਚਾਰਾ ਥਾਣੇ ਆ ਕੇ ਘੇਰਾ ਘਾਤ ਲਿਆ ਕੋਰਟ ਨੂੰ ਜੰਮੂ ਤੇ ਜੱਟਾਂ ਆਖਿਆ ਤਫੈਲ ਪਿਛਾ ਹੋ ਜਾ ਅਸਾਂ ਪੁਲਿਸ ਮੁਕਾਬਲਾ ਕਰਨਾ ਹੈ ਆਖਿਆ ਤੁਸੀਂ ਪਿਛਾ ਪੁਲਿਸ ਮੁਕਾਬਲਾ ਨਹੀਂ ਕਰਨਾ ਮੇਰਾ ਪਿੰਡ ਉੱਡ ਜਾਏਗਾ ਤੁਸੀਂ ਹਥਿਆਰ ਸੱਟ ਦਿਓ ਮੇਰਾ ਬਾਪ ਤੁਹਾਨੂੰ ਛੁਡਾ ਕੇ ਲੈ ਆਵੇਗਾ ਉਹ ਪੇਸ਼ ਹੋ ਗਏ ਨੇ ਇਹ ਜਵਾਨ ਡਿਪਟੀ ਦੇ ਗੱਲ ਪੈ ਗਏ ਇਹਨੇ ਆ ਡਿਪਟੀ ਨੂੰ ਕੁੱਟਿਆ ਥਾਣੇਦਾਰ ਨੇ ਮਿਹਨਤ ਕੀਤੀ ਮਲਕ ਜੀ ਚੂਨੀ ਤੱਕ ਸਾਡੇ ਨਾਲ ਚੱਲ ਲਾ ਇਹਨਾਂ ਨੂੰ ਅੰਦਰ ਰੱਖ ਲਾਵਾਂਗੇ ਤੈਨੂੰ ਅਸੀਂ ਛੱਡ ਦਿਆ ਤੂੰ ਘਰਾਂ ਨੂੰ ਆ ਗਿਆ ਫੈਲ ਉਹਨਾਂ ਦੇ ਨਾਲ ਗਿਆ ਚਲਾਇਆ ਅੱਗੇ ਡਿਪਟੀ ਬਦਲਿਆ ਉੱਤੇ ਥਾਣੇਦਾਰ ਵੀ ਬਦਲ ਗਿਆ ਖੋਖਰ ਨੂੰ ਹੱਥ ਕੜੀ ਵੱਜ ਗਈ ਖੋਖਰ ਜੇਲ੍ਹ ਚ ਆ ਗਿਆ ਜਦੋਂ ਤਰੀਕ ਜੇ ਜਾਂਦਾ ਪੈਰ ਨੂੰ ਗਾਨਾ ਬੰਨ ਲੈਂਦਾ ਹੱਥ ਨੂੰ ਗਾਨਾ ਬੰਨਦਾ ਸਿਰ ਨੂੰ ਸਿਹਰੇ ਬੰਨ ਲੈਂਦਾ ਜਾ ਕੇ ਮਸ਼ਰੇਰ ਨੂੰ ਡਿਪਟੀ ਨੂੰ ਜਾ ਕੇ ਇਹ ਗੱਲ ਕਰਦਾ ਆਖਿਆ ਅਜੇ ਧੀ ਫੂੜੀ ਬਾਈ ਬੈਠਾ ਹੈ ਧੀ ਡੋਲੇ ਕੱਤੇ ਤਾਂ ਤਾਂ ਤੇਰਾ ਜਵਾਈ ਜਾਉਣ ਵਾਲਾ ਬਣੇ ਨੀ ਤੇ ਜਵਾਈ ਟੁੱਕਿਆ ਖਲਾਈ ਬੂਹੇ ਸਗੋਂ ਅਫਸਰ ਚ ਚੜੇ ਜਾਂਦੇ ਨੇ ਖੋਖਰ ਜਦੋਂ ਬੋਲਦਾ ਮੰਦਾ ਹੀ ਲਫ਼ਜ਼ ਬੋਲਦਾ ਚੋਰੀ ਛੱਪੀ ਬਾਪ ਮਗਰ ਜਾ ਕੇ ਤੁਕਦਾ ਹੈ ਅੱਗੋਂ ਬਾਪ ਤੇ ਵੀ ਹਕਮ ਬਦਲ ਜਾਂਦਾ ਡਿਪਟੀ ਆਖਿਆ ਯਾਰੋ ਪੁੱਤਰ ਪਿੱਛੇ ਲੱਗ ਤੇ ਹਾਕਮ ਅਲੀ ਜ਼ਿਲ੍ਹੇ ਵਾਰ ਹੋ ਗਿਆ ਉਹਨਾਂ ਲੌਜੀ ਜਿਲ੍ਹੇ ਕੱਢ ਕੇ ਉਹਨਾਂ ਸਾਈ ਵਾਲ ਪਹੁੰਚਾਇਆ ਇਹ ਚਾ ਮੁੱਖੋ ਹਾਕਮ ਅਲੀ ਬੋਲਦਾ ਸੱਚੇ ਰੱਬ ਨੂੰ ਦਿੰਦਾ ਗੱਲ ਸੁਣਾ ਬੇਪਰਵਾਹੀਆਂ ਨੇ ਮਾਲਕਾਂ ਤੇਰੀਆਂ ਇਹ ਤੂੰ ਡਾਢਾ ਬੇਪਰਵਾਹ ਇਹ ਸਭੇ ਨਿਆ ਤੇਰੇ ਹੱਥ ਨੇ ਬਾਦਸ਼ਾਹ ਨੂੰ ਦੇਣਾ ਭੀਸ ਮੰਗਾ ਹਾਕਮ ਅਲੀ ਨਿੱਤ ਦਵਾਈ ਮੰਗਦਾ ਯਾਰ ਅਬਾ ਮੇਰੀ ਮੁਸੀਬਤ ਕੱਟ ਗਿਆ ਚਾ ਉਹਦੀ ਤੁਰ ਦਰਗਾਹ ਮੈਨੂੰ ਦੁਆ ਮਨਜ਼ੂਰ ਸੀ ਹੋ ਗਈ ਉਧਰ ਪੋੜੀ ਦਾ ਜ਼ੋਰ ਪਿਆ ਮਿੰਬਰਾਂ ਨੇ ਰਲ ਸਲਾਹ ਕੀਤੀ ਆਪਾਂ ਹਾਕਮ ਅਲੀ ਨੂੰ ਲਈਏ ਛੁਡਾ ਖੋਖਰ ਨੂੰ ਗੰਜਾ ਛੁਡਾ ਲਿਆ ਇਹ ਮੁੱਖੋ ਹਾਕਮ ਅਲੀ ਪਿਆ ਬੋਲਦਾ ਸੱਜਣਾਂ ਨੂੰ ਦਿੰਦਾ ਗੱਲ ਸੁਣਾ ਮੇਰਾ ਪੁੱਤਰ ਮੰਦੇ ਲਫ਼ਜ਼ ਬੋਲਦਾ ਉਹਨੂੰ ਡਿਪਟੀ ਛੱਡਦਾ ਨਹੀਂ ਪਿਆ ਉਹਨਾਂ 50,000 ਦੀ ਜ਼ਬਾਨ ਚਾ ਭਰੀ ਏ ਉਹਨਾਂ ਤਫੈਲ ਨੂੰ ਲਿਆ ਛੁਡਾ ਦੋ ਪਿਓ ਪੁੱਤਰਾਂ ਨੇ ਰਲ ਕੇ ਉਦੋਂ ਦਿੱਤਾ ਸੀ ਪੋਰਿੰਗ ਤਾ ਜਿਹੜਾ ਭਰੋਗਾ ਕਲਮਾ ਦੀਨ ਦਾ ਅਗਾ ਜਿਹੜੀ ਕਰੇ ਦਾ ਆਪ ਖੁਦਾ ਜ਼ਮੀਨ ਤਾਂ ਕੁਰਟ ਹੋ ਗਈ ਖੋਖਰ ਤਖਤੋਂ ਡਿੱਗ ਪਿਆ ਉਹ ਮਾਰਦਾ ਫਿਰਦਾ ਹੱਥੜੇ ਉਹਦੀ ਕੋੜੀ ਲੱਗਦੀ ਵਾ ਉਹ ਕੋਟ ਵਾਲੀ ਜ਼ਮੀਨ ਛੱਡ ਕੇ ਉਹ ਉੱਪਰ ਬੁੱਕੜ ਕੀ ਗਿਆ ਉੱਥੇ ਰੱਬ ਸਬਾਬ ਚੱਲ ਜੋੜਿਆ ਉੱਥੇ ਲਈ ਜ਼ਮੀਨ ਬਣਾ ਮੱਥੇ ਦਾ ਟਿੱਕਾ ਅੱਛਾ ਸੀ ਦੁਨੀਆਂ ਪਾਣੀ ਬਹਿੰਦੀ ਸੀ ਆ ਕੁੱਖ ਜਿਹਦੇ ਮੂੰਹ ਪਿਆ ਕਰਦਾ ਅੱਗੋਂ ਕੋਈ ਨੀ ਕਰਦਾ ਸੀ ਥਾਂ 8 ਸਾਲ ਨੇ ਗੱਲ ਨੂੰ ਗੁਜ਼ਰ ਗਏ ਦੁਸ਼ਮਣ ਸਿਰ ਤੇ ਭਵੇਂ ਨੀ ਆ ਇਹ ਜਰਾ ਭਰੋ ਕਾ ਕਲਮਾ ਦੀਨ ਦਾ ਅਗਾ ਜਿਹੜੀ ਕਰੇ ਦਾ ਆਪ ਖੁਦਾ ਮੈਂ ਪੁੱਤਰ ਅਜਾਨ ਘੁਮਿਆਰ ਦਾ ਸ਼ਹਾਦ ਦੀਨ ਦੇ ਮੇਰਾ ਨਾਂ ਪਿੰਡ ਮੇਰਾ ਦੇ ਰਾਜਵਾਲ ਬੱਟੀਆਂ ਜਿੱਥੇ ਬਹਿ ਕੇ ਘੁਮਿਆਰ ਨੇ ਖੋਖਰ ਜੋੜਿਆ ਇਹ ਚਾ ਇਹ ਮੈਂ ਗੱਲ ਕਰਾਂਗਾ ਪੂਰੀ ਇਹ ਲੁੱਕ ਨੀ ਰੱਖਣੀ ਕਾ ਇਹ ਜਰਾ ਭਰੋ ਕਲਮਾ ਦੀਨ ਦਾ ਅਗਾ ਜਿਹੜੀ ਕਰੇ ਦਾ ਆਪ ਖੁਦਾ ਮਾਲੇ ਬੁੱਕਣ ਕੀ ਗਿਆ ਚਲਾ ਰਕਮਾ ਖਰੀਦ ਲਿਆ ਨਾ ਨੂੰ ਜੱਟ ਦੋ ਟੱਕੀਆਂ ਕਰ ਛੱਡ ਲੈ ਇੱਕ ਪਾਰ ਤੇ ਕੁਲਾਰ ਜ਼ਿਮੀਦਾਰਾਂ ਨੂੰ ਆਂਦਾ ਮਾਣ ਕਿੱਲਾ ਦਿੱਤੀ ਜਾ ਰੱਖੀ ਦਿੱਤੀ ਜਾ ਉਹਦੇ ਪਾਣੀ ਲਾਈ ਰੱਖਿਆ ਕਰੋ ਕਾਦਰਾਬਾਦ ਨੂੰ ਗੁਰਸੇ ਨੂੰ ਕੰਦੂਆਲ ਨੂੰ ਖੋਖਰ ਨਾਲ ਦਾ ਪਾਣੀ ਨੀ ਟੱਪਣ ਦਿੰਦਾ ਖੋਖਰ ਦਾ ਡਾਂਗ ਤੇ ਡੇਰਾ ਅਫਸਰਾਂ ਨੇ ਤੱਪ ਕੇ ਆ ਜਾਣਾ ਖੋਖਰ ਦੀ ਦਰਬੰਦੀ ਕਰ ਦੇਣੀ ਉੱਠੇ ਆ ਕੇ ਠਰ ਕੇ ਸੀ ਤੂੰ ਜਦੋਂ ਖੋਖਰਾ ਨਾਲ ਹੀ ਤੀਰੀ ਕਿਸੇ ਅਫਸਰ ਦੀ ਜੁਰਤਾ ਨਹੀਂ ਹੁੰਦੀ ਸੀ ਅੱਗੋਂ ਕੋਈ ਸਿਰ ਚੁੱਕ ਜਾਵੇ ਜੇ ਮੰਦਾ ਲਫ਼ਜ਼ ਬੋਲ ਜਾਵੇ ਆਖਿਆ ਯਾਰੋ ਪੜ ਬਿਸਮਿਲਾ ਮੈਂ ਸਿਰਫ ਜੁੜਾਵਾਂ ਰੋਜ਼ ਹੀ ਦੇਂਦਾ ਕੁੱਕੜਾ ਕਾਵਾਂ ਤੁਹਾਨੂੰ ਮੈਂ ਭੁਲੇ ਬਰੇ ਭਲੇ ਬੁਰੇ ਬੰਦੇ ਦੀ ਨਵੀਂ ਜਾ ਇੱਕ ਗੱਲ ਸੁਣਾਵਾਂ ਨੂਰੇ ਚੰਨੀ ਅਜੇ ਪੁੱਤਰ ਦਾ ਵਿਆਹ ਨੀ ਕੀਤਾ ਉਹਨੇ ਦੁਨੀਆ ਲਈ ਸਦਾ ਉਹਨੇ ਪਿੰਡ ਪਿੰਡ ਬੰਦੇ ਮੰਗਵਾ ਲਏ ਉਹਨੇ ਕੋਕੋ ਨੂੰ ਵੀ ਲਿਆ ਸਦਾ ਉਹਨੇ ਮਰਸੀਆਂ ਵਾਲਾ ਰਸਾਈ ਜਾ ਘੱਲੀ ਏ ਉਹਦੇ ਗੋਂਦਲ ਕੇ ਗਏ ਨੀ ਆ ਰਾਤ ਬਹਿ ਕੇ ਕੁਰਸੀਆਂ ਡਾ ਕੇ ਉੱਠਿਆ ਕੁਰਸ਼ਾਇ ਜਿਦਰਾਨ ਉਹਨੇ ਇੱਕ ਰੁਪਇਆ ਜਾ ਦਿੱਤਾ ਅੱਗੋਂ ਬੜੀ ਕਮਾਰੀ ਏ ਚਿਆ ਅੱਗੋਂ ਉੱਠਿਆ ਇੱਕ ਨਈ ਦਾ ਸੂਬਾ
उठ के जनरान दी दाढ़ी हाथ लाया है क्या जनराना बह जा नवा हौसले दे ए तू रा चार घड़िया नु पा इत बड़ा रंगो रंग दी दुनिया आ गई कई गरीब ते कई अमीर गए नी आ नच आग नी आवस ताकते बीबा बना दी रोजी पंग ना पा जनराना पारा कलमा दीन दा फजरे भाई जड़ी करे दा यार खुदा गोंदल का खाड़ा सुन के दुनिया आई है वो थे कोई छे सत पिंड जुड़ गए जिदराना एक रुपया जा देंदा फैल कट देंदा नाले बड़ गिचा मारता है आख्या बच्चे आया मोतियां आया टेकते सुन दुनिया रंगो रंग दी आई कई गरीब ते कई अमीर दे लोग भी सुन ते तुम भी सुनते जोह शोर शराबा ना करो बड़ा सह माइया दे बच्चे बैठे ने सलूक नाल जिदरान दी मिन्नत पिया करदा है अच्छा यार मुखो कुशैद पिया बोलदा तो फैल नू देंदा गल सुना ये तू लौड़ जिले सदीना है तेरी वाहवा रब दिती है गल बना अज मुकाबले राठा दे होन दे केड़ा जावेगा जित के अजे की खोखरा जिहड़ी करेगा आप खुदा आगा भाई अज मुकाबले राठा दे नी अज उहनां दे हाड़े निकलने पर जित के केड़ा जाएगा चाप नाल जदरान ने रुपये दो चो दिते नू फैर मुड़ कढ दित्ता अच्छा यारो जदरान ने दूजा रुपया तो दिता है नाले बड़ कमारी ये चिया खोखर नू अग पंजी कपड़ी लग गई खोखर हो दलेर गया नाले खोखर बह बुआ कहना नाले तेरे गोलियां ने मीह वसा पर खोखर बुकते ने वेते आ जदराना ने भाजड़ की ये चिया वो बिचे लित्र रेगन नहीं छाड़ गए जिदरान पिंड च लुके ने जा जिन्हें खोखर जींदा रहा घुमारा जिदरान उचे ना लै आंदे सा मुखो तफैल दा बोलदा नूर फकीर नू देंदा गल सुना बाल पगा दे जुतियां दी चिल्ली अज लादला घोड़े दे ओ भाई पै जा खमाई दा बोदेरा ओथे भाई कोई पता नहीं दुनिया किन्नी डिगी ते किन्नियां नहीं आख्या एक डर टोयां दे डिग पे कि घोड़िया गए बजा एक डर जिमी ते लम्मे हो गए बंदूका कले ना लाइया ने ला उदा डर दे सिर नहीं चुक दे मत खोखर गोली ना मारे क्या इतने आप जिंदा दी बन गई आ घुमारा सब दुनिया बहाजड़ की थी सी चाह वो पुत्र ता हक मली सी राह दा जिन्हें 4000 आदमी दिता बजा एजा पुत्र नहीं मोड़ घर खोखर दे जमना आ घुमारा उन्हें घर घर मावा बहदियां तफैल जा भाई साहब वही तो दुनिया तफैल बतेरे ही ने तफैलों का कोई सोरी हिसाब नहीं कितने है ने कितने नहीं बखोखर जी दलेरी किसी जवान की नहीं होनी उत्थे कुर्सियां मेजा का कोई सोरी हिसाब नहीं कितनिया भजिया ने कितनिया नहीं अंदाजे वे सतवीं मंजी भजदी दे उत्थे यारो के सतवीं मंजी दे भज गई कि स्कूटर गए भजा चन्ना दे महली खबर हो गई अज खोखर ने दिती है रात मचा उनकी पता तो पुफी अज नू लग गया उन्हें माई गुजरातां नू उठाया चा आधी वो गुजरातां नहीं सुतिए तेनों जे खबर नहीं है गई का उधर मम्मद तफैल ने दिती है गोली चला कई तो दुनिया डिग पई कई भाजड़ की चिया उतने नान भरजाई ने टुर पईया आ के यार खोखर दाड़ी हाथ लाया है चा आदि बादशाह कार वे मेरिया बच्चे आ जिथे आ जाते ना रांड मचा दोवे की मिनता कर दे साड़ी एक नहीं मानदा है पिया तेन हर एक आदि रब दे वे तफैल मुहमदा हो सियाना जा आका पुत्र तू व्याह ते जावे तां रांड मचाना है मेले शादी ते जावे तां तू रांड मचा ला है असी तेरे दोवे जी चन पिचन हो गया मैं तफैल तू साड़ी एक नहीं मानना मैं पुत्र सियाना को जवाब खोखर ना आ गया आख्या सोनी माता मेर गे तेन मदेना ही गल सुना ए वेखे वखाए तो सुद दुनिया नहीं खलोंदी ए दुनिया मनु जान ते छेड़दी क्या तेन मैं ओ दिहाड़ी दी गल दस देवा जदों मनु सदर अजूब सी लिया मंगवा उन्हू सारी दुनिया सलाम सी कीता अदी कोकर सा मुड्डे दे राठ मैं बादशाह नू सलाम नहीं कीता सी जा उन्दा पुत्र हैगा सी गौर जिन्हें उसे खड़ा मेरा लई सी पग वटा वो तो मैं चाड़ पहाड़ी से गया मैं दिते थे गोलियां ने मी वसा अगो पठाना नहीं कीती सी था पर चार दिहाड़े खोखर दा जागते जीवना ये मैं देवांगा तुम्मा पा जरा पारी कलमा दीन दा माता आगा जरी करे दा याव खुदा
आख्या कदी सावन महीने बूटे बूटे फुट पैंदे नीकां दे कदी मर्दा दे घोड़िया दे ये मुल पैंदे ने थां ते ये गल्लां मोहर करां दे जदों असीं मोहर वी लाल के बां दे इतनी गल बात हो गई ये मां नाल ये जवाब अगों खोखर ने कीता करके रब नूं याद नूरे चन्ने दे पुत्र दे नां है मम्मा तफैल हुण आपदे प्यो नाल लड़ेगा आख्या मुखो तफैल का बोलदा आपदे बाप नूं देदा गल सुना तू इनी दुनिया सदा ली तू खोखर नूं कुलिया मंगवा ये खोखर सी बड़ा सदींदा ये जड़ दिया धुम्मा जिले पईआं संगिया इत्थे सत मईआं मंजी भज गई अपन बड़ी आनत गई गया अज दरान चले रही लुस के हैगे से नचे भिरा मैं मिनता करदा तेरिया जग अज दरान नूं लिया मना आख्या एक तां सत मईआं मंजी भज गई एक ही नहीं दुनिया खजल हो बने समांदरी पर हाथन जिदरान रोस गए चले खोकर पिछे लगते तो जाके जिदरान मना के लिया अगो जवाब मलक नूरे दा आ गया नाल एक पुत्र दे जवाब करे तो कमियारा केड़ा को करेगा आख्या के सच भी मनका दे कच भी मनका इको नाम दवा दा चल शराब तो मुल पवाइए पैंदा सियां कुआ दा मुखो नूरा बोलदा आपदे पुत्र नूं देंदा गल सुना नहीं आती खोखर दा वेख लिया जट नूं अगो किसे थां नहीं कीती चा ये ते घर घर बदमाश नहीं बाण दे घम्यारा सारी गई गई कंड वखा अजे पुत्र नहीं खोखर बोरे पा लिया अजे पुत्र नहीं खोखर ने बोरे पा लिया एम रिलेट कीता तू चा तू भी मेरे घर तफैल सा जमया वार तू ये उठते खोखर ते करे आ चा वक्त जी करके रब नाद से दो भरा ने बटू ने रियासत के मालिक ने ना प्यो मर गया मां उन्होंने किसी और गैर कौम निकाह किया तीन जमे ने मुद्दे मोहरे पंजी मुरबे ठेके से वहां दे मोड़े हिस्से से वहां दे पंजी मुरबे का कब्जा ही कर गए जल्द पंजी मुरबे का कब्जा कर गए ने कि बदमाश लिया देने मार मूर देते हैं पंजाब जू देते कब्जा नहीं पे दे कोई पंजाब का बंदा सिंध च गया पंजाब के बंदे आख्या जी इतने होंगे तफैल खोखर हो तो अज नोकने कब्जे टुट जानी आ बटुआ कन्नी आ ला पै जाता सिंध च टुर पे कि आ जाते खोखरी आ जाते मलक हकमली दे कोल मलक तो आके पुछन भी असा मम्मा तफैल नू मिलना है उन्हें आख्या भी थोड़े जा गेड़े जो मेरा पुत्र तुहानू मिल पाया इत्थे हूँ घोड़ी के चाड़ते इतों मेरे को रवाना हुआ अल्लाह जाने अरजानी कोर गया कि माई रब पहुंच गया वो माले बुकड़ की रहा मेरे को रहा नहीं चिराग मरासी नाल दिता दो घोड़े दिते ने आख्या जाके बई मेरे ने पुत्र को छो मरासी उसे जाके छड़िया गो तफैल करी घोड़ी तफैल कि कम गया वो दूजे दिन आया त्रीजे दिन आया आला ताज का बड़ा शौकी आला ताज से बह जे ताज से बह गया बंदा पूछा क्यों भी मलक आ गया उन्हें कहा गया कितने उन्हें आख्या ताज पा खेल गया चला जाके आख्या सलाम बुलाया ने आख्या मलक जी सानू तेरे काम तू सानू पूछा दस्या नहीं आख्या बाबा जा चाचा की काम है बई मैं आख्या किसी से करी मी मां नाल ते डेरे मेरे आके बैठे ना मेरे अगे रानी गल की ना किसी बंदे मेरे अगे गल की करी गया जाके पानी पूनी लिया लस्सी लुस्सी लिया के प्याई पुई आख्या बाबा जी रोटी तो उन्हें आख्या रोटी तो मलक जी साड़ी टोक दी क्यों खोखरा तेरा वज बड़ा सुन के आया अगो बड़ा बंदे का तछाओ नहीं पारना तो अगो हस के बोलिया मेरी किरे तोलमी तो नहीं दे रही थी मेरा मैं कट जाना है मेरा मथा लावे तो भार नहीं खोखरी जब पिछाड़ जाए तो आख्या हक मली तो जमया ही नहीं आख्या मलिक जी पंजी मुरबे शरीक मारी बैठे ने अठा दसा दिन बाद जी कहा आया है पंजी मुरबे तो चलते बोल चुआने नहीं पंजी मुरबे का कब्जा करवा आखा में एक बंदा इधो आना ही निकल जा ना इधो आना ही निकल जा मेरा कारोबार रोवे प्या रहता दोवे भरा रोवन लग पे आखा रोवो ना अल्लाह पलिया करेगा उन्होंने नाल टुर पा कि आ जाता बाप को आ जाता खोखरी जाना हिंदुस्तान प्यो नस के जाना है तहसील ली आई फलाना को जाना है प्यो नस के जाना है रियासत बीकानेर जाना है तो प्यो नस के जाना है जिस मुल्क निकलना जाना प्यो नस के दसो बाद जाना नहीं आख्या अबा जी जिन्हें मेरे भी नहीं कल मैं चलिया उन्होंने दिन दसा तो चल पवे यार आखी मेरे पुत्र को वाकया बाणिया गया है यह ना दिनों तो अगे अगे मुड़ के आ जाए आखिर मेरा पुत्र खेरी सलामती करी आ गया प्यो ने पुत्र गड्डी चाड़ दिता
ਅਖਿਆ ਪੁੱਤਰ ਅੱਲਾ ਵਾਰਸ ਹੈ ਤੇਰਾ। ਚਣੀਆਂ ਦੀ ਭਾਈ ਗੋਠ ਹੈ ਜਿੱਥੇ ਉਹ ਵਾਕਿਆ ਹੈ ਜ਼ਿਲ੍ਹੇ ਨਵਾਬ ਸ਼ਾਹ ਦੇ ਕੋਲ। ਉੱਥੇ ਗਿਆ ਚਲਾ ਜਾ ਕੇ ਦੂਜੇ ਦਿਨ ਗਿਆ ਤੀਜੇ ਦਿਨ ਗਿਆ ਉਹਨਾਂ ਦੇ ਘਰੇ ਜਾ ਕੇ ਬੈਠਾ ਰੋਟੀ ਰਾਟੀ ਖਾਧੀ ਰੋਟੀ ਰਾਟੀ ਖਾ ਪੀ ਕੇ ਉਹਨਾਂ ਤੋਂ ਪੁੱਛਿਆ ਕਿਉਂ ਵੀ ਉਹਨਾਂ ਦਾ ਡੇਰਾ ਕਿਹੜਾ। ਉਹਨਾਂ ਕਿਹਾ ਭਾਈ ਉਹ ਸਾਹਮਣਾ ਡੇਰਾ ਹੈ। ਉਵੇਂ ਬੈਠ ਦਾ ਸੋਟਾ ਹੱਥੇ ਚ ਜਵਾਨ ਲਕਾਰ ਨਾਲ ਟੁੱਟ ਗਿਆ। ਕੁਰਸੀਆਂ ਮੇਜ ਪਏ ਨੇ ਬਦਮਾਸ਼ ਭਾਈ ਰੱਖ ਨੇ ਜਾ ਕੇ ਸਲਾਮ ਚ ਬੁਲਾਇਆ ਸਲਾਮ ਬੁਲਾ ਕੇ ਬਹਿ ਗਿਆ। ਉਹਨਾਂ ਕਿਹਾ ਵੀ ਜਵਾਨਾ ਕਿੱਧਰ ਆਇਆ। ਕਿਹਾ ਭਾਈ ਮੈਂ ਤਾਂ ਉਸ ਘਰ ਆਇਆ। ਉਹਨੇ ਕਿਹਾ ਯਾਰ ਸਾਡੀ ਮੁਖਾਲ ਪਾਰਟੀ ਮਿੰਨੀ ਆਇਆ, ਤੂੰ ਤੇ ਡੇਰੇ ਸਾਡੇ ਆ ਗਿਆ, ਤੂੰ ਤਾਂ ਜਜੂਸ ਹੈ। ਮੈਂ ਕਿਹਾ ਭਾਈ ਕਿ ਤੁਸੀਂ ਵਾਜਰ ਵਟ ਚੜ ਗਿਆ ਖੋਖਰ ਨੂੰ। ਉਹਨੇ ਕਿਹਾ ਤੁਸੀਂ ਮੈਨੂੰ ਇਹ ਦੱਸੋ ਮੈਨੂੰ ਜਜੂਸ ਕਿਉਂ ਸੱਦਿਆ ਦੇ। ਉਹਨੇ ਕਿਹਾ ਭਾਈ ਸਾਡੀ ਮੁਖਾਲ ਪਾਰਟੀ ਉਹ ਸਾਡੇ ਨਾਲ ਲੜੇ ਨੇ, ਤੂੰ ਉਹਨਾਂ ਦੇ ਘਰੇ ਹੀ ਆਇਆ, ਤੂੰ ਤਾਂ ਕੋਈ ਸੁੰਦਕ ਲੈਣ ਆਇਆ ਸਾਡੇ ਕੋਲ। ਉਹਨੇ ਕਿਹਾ ਭਾਈ ਗੱਲ ਵਿੱਚ ਨਹੀਂ ਦੱਸੋ ਕਿਹੜੀ ਹੈਗੀ। ਉਹਨੇ ਕਿਹਾ ਭਾਈ ਅਸੀਂ ਮਾਂ ਮੈਨੂੰ ਹੱਕ ਰੱਖ ਰਿਹਾ ਸੀ, ਪੰਜੀ ਮੁਰੱਬੇ ਮਾਰੀ ਬੈਠੀ, ਉਹ ਲੈਂਦੇ ਨੇ ਅਸੀਂ ਦਿੰਦੇ ਨਹੀਂ ਹੈ। ਜਿਹੜੇ ਬਦਮਾਸ਼ ਲਿਆਉਂਦੇ ਨੇ ਅਸੀਂ ਮਾਰ ਮੂਰ ਦੇ ਦੇਣੇ, ਅਸੀਂ ਪੰਜਾਹ ਦੇਣੇ, ਅਸੀਂ ਕਬਜ਼ਾ ਨਹੀਂ ਪਦੇਣੇ। ਸਾਨੂੰ ਆਖਾ ਅੱਠ ਦਸ ਦਿਨਾਂ ਬਾਅਦ ਚਕਾ ਗਏ ਨੇ ਕਿ ਪੰਜਾਬ ਵਿੱਚ ਤਫੈਲੀ ਖੋਖਰ ਰਹਿੰਦਾ। ਉਹ ਸੁਣਿਆ ਤਫੈਲੀ ਖੋਖਰ ਨੂੰ ਲੈਣ ਗਏ ਨੇ ਅਤੇ ਤਫੈਲੀ ਉਹਦੇ ਕਿਹੜੇ ਪੁੱਗਾ ਲਤਾੜਦੇ ਪਿਆ। ਤਫੈਲੀ ਇੱਥੇ ਸਿੰਧੀਆਂ ਦੇ ਮੱਥੇ ਲੱਗਿਆ, ਤਫੈਲੀ ਨੂੰ ਗਿਆਨ ਹੋ ਜਾਵੇ। ਆਖਿਆ ਭਾਈ ਉਹ ਬੰਦਾ ਜੇ ਜਾਂ ਬੰਦਾ ਗੱਡ ਤੇ ਨਹੀਂ ਨਤੀਜਾ ਫੇਰਦਾ, ਹੋਵੇ ਤਾਂ ਰਲੇਟ ਜਾਂ ਪੰਜਾਬ ਵਿੱਚ ਤਫੈਲੀ ਖੋਖਰ। ਪਰ ਮੈਂ ਤਾਂ ਭਾਈ ਜੀ ਗੋਰ ਸੁਣ ਕੇ ਆਇਆ, ਬੱਚਿਆਂ ਵਾਲਿਆਂ ਮੋਤੀਆਂ ਵਾਲੇ ਮੈਂ ਤੁਹਾਡੇ ਦਰ ਤੇ ਆ ਗਿਆ। ਜਿਹੜੀ ਆਮਦਨ ਖਾ ਲਈ ਤੁਹਾਨੂੰ ਇਹ ਪੱਕੀ, ਮੇਰਾ ਆਖਣਾ ਦੀ ਇਹ ਮਾਲਕ ਜ਼ਮੀਨ ਛੱਡ ਕੇ ਮਣੇ ਹੋ ਜਾਓ। ਬੰਦੇ ਤੁਰ ਜਾਣੇ ਜ਼ਮੀਨ ਇਵੇਂ ਪਈ ਰਹਿ ਜਾਂਦੀ, ਹੱਕ ਵਾਲੇ ਹਮੇਸ਼ਾ ਹੱਕ ਲੈ ਜਾਂਦੇ ਨੇ। ਤੇ ਭਾਈ ਮੇਰਾ ਆਖਣਾ ਤੇ ਛੱਡ ਕੇ ਜ਼ਮੀਨ ਮਾਲਕ ਦੇ ਮਣੇ ਹੋ ਜਾਓ। ਉਹਨੇ ਆਖਾ ਨਾ ਭਾਈ ਜੀ ਗੱਲ ਹੀ ਨਾ ਕਰ ਰੱਖ। ਕਿਉਂ? ਅੱਛਾ ਅਸੀਂ ਦੁਆ ਮੰਗਣੀ ਹੈ ਤੇ ਇੱਥੇ ਆ ਜਾਵੇ, ਉਹਨੂੰ ਮਾਰ ਕੇ ਉਹਦੇ ਕਾੜ ਕੇ ਡੱਕਰੇ ਉਬਾਲ ਕੇ ਉੱਥੇ ਕਾਲੇ ਦੇ ਮੂੰਹ 'ਚ ਤੱਕ ਦੇਣਾ। ਅਸੀਂ ਦੁਆ ਮੰਗਣਾ ਤਫੈਲੀ ਖੋਖਰ ਪੰਜਾਬ ਦਾ ਆ ਜਾਵੇ, ਉਹਨੂੰ ਮਾਰ ਕੇ ਉਹਦੇ ਕਰਕੇ ਡੱਕਰੇ ਉੱਠ ਉਬਾਲ ਕੇ ਤੇ ਕਾਲੇ ਉੱਠ ਦੇ ਮੂੰਹ 'ਚ ਦੇਣਾ। ਆਖਿਆ ਵੀ ਸਿੰਧੀ ਉੱਠ ਤਾਂ ਕਾਲਾ ਪਿਆ ਆਉਂਦੇ ਵਿਖਾਉਂਦੇ ਨੇ, ਬੰਦੇ ਦਾ ਪੈਰੀਆ ਸ਼ਹੀਦ ਨਹੀਂ ਅੱਧਾ ਵਾਰਸ ਸੀ। ਆਖਿਆ ਬੱਚਿਆਂ ਵਾਲਿਓ ਮੋਤੀਆਂ ਵਾਲਿਓ ਕਾਲਾ ਉੱਠਣਾ ਕਿਸੇ ਨੂੰ ਵਿਖਾਓ, ਇਹ ਮੰਗ ਆ ਪਈ ਸੀ। ਪਰ ਇਹ ਹੁੰਦੀ ਦਸਾਂ ਦੀ, ਵੀਹਾਂ ਦੀ, ਪੰਜੀਆਂ ਦੀ, ਸੌ ਦੀ। ਆਖੋ ਦੱਸਿਆ ਵੀ ਤੁਹਾਡੀ ਮੈਂ ਤੋਰ ਕੇ ਬੂਹੇ ਤੇ ਸਾਰੀ ਲਿਆਉਣ, ਜੇ ਮੰਨ ਲਵੋ ਤਾਂ ਮੈਨੂੰ ਇਕੱਲੇ ਨੂੰ ਮੰਨ ਲਵੋ, ਜੇ ਨਹੀਂ ਮੰਨਦੇ ਤਾਂ ਭਾਈ ਮੁੜ ਤੁਹਾਡੀ ਮਰਜ਼ੀ। ਉਹਨਾਂ ਕਹਿੰਦਾ ਭਾਈ ਜਦੋਂ ਸਿੰਧੀ ਬੋਲਦੇ ਨੂੰ ਉਠਕਾਲਾ ਹੀ ਵਿਖਾਉਂਦੇ ਨੇ। ਗਿਆ ਉਹਨਾਂ ਨੂੰ ਤੱਕਾ ਨੇ ਹੁੰਦੇ ਤੇ ਬੰਦਾ ਇੱਕ ਬੇਗੁਨਾਹ ਅੱਗੇ ਸੀ ਮੋਇਆ। ਆਖਿਆ ਜਾ ਨਾ ਜਾਣੀਏ ਬੇਗੁਨਾਹ ਨਾ ਮਾਰੋ ਨੇ ਅਲੀ ਸ਼ੇਰ ਮੋਜੀ ਕੇ ਕੋਟ ਵਾਲੇ ਨੂੰ ਮਾਰਿਆ ਤੇ ਮਾਰਿਆ ਗਿਆ ਸਹੀ ਖਾ ਫੁੱਲਰਵੰਡ ਜੰਡੂਵਾਲ ਦਾ ਲੰਬਰਦਾਰ। ਉਹ ਬੰਦਾ ਸੀ ਬੇਗੁਨਾਹ ਹੱਥੋਂ ਮੋਇਆ। ਆਖਿਆ ਕੋਈ ਬੇਗੁਨਾਹ ਨਾ ਮਰਨਾ ਕੀ, ਤਿੰਨੇ ਭਰਾ ਹੋਣ, ਤਿੰਨੇ ਭਰਾ ਕੋ ਕਰਾਰ ਪਏ ਕਰਦੇ ਨੇ। ਪੜਿਆ ਪ੍ਰੀਤਾ ਜਵਾਨ ਦਾ ਬੱਚਾ ਉੱਥੇ ਤੁਰ ਪੈਂਦਾ। ਉਹਨੇ ਆਖਿਆ ਜਵਾਨਾ ਤੇਰੀ ਖਾਤਰ ਚਾਹ ਪੱਕੀ ਪਈ ਹੈ। ਉਹਨੇ ਆਖਿਆ ਭਾਈ ਜਿਸ ਘਰ ਨਾਲ ਲੜਨਾ ਹੋਵੇ ਉਸ ਘਰ ਦਾ ਬੰਦਾ ਨਿਮਕ ਨਾ ਖਾ ਲੇ। ਤੁਹਾਡੇ ਘਰੋਂ ਮੈਂ ਰੋਟੀ ਨਹੀਂ ਖਾਂਦਾ, ਤੁਹਾਡੀ ਚਾਹ ਨਹੀਂ ਮੈਂ ਪੀਂਦਾ, ਮੈਨੂੰ ਤੁਸੀਂ ਮੰਨਦੇ ਨਹੀਂ ਪੈ ਦੇ ਭਾਈ ਜੀ, ਭਲਕੇ ਮੈਨੂੰ ਲੜਨਾ ਵੀ ਪਵੇ ਤੁਹਾਡਾ ਨਿਮਕ ਤੇ ਨਾ ਖਾ। ਉਹਨੇ ਕਿਹਾ ਯਾਰ ਜਾਂਦਾ ਤੈਨੂੰ ਜਾਵਾਂ ਨਹੀਂ ਦਿਓ। ਵੱਟੂਆਂ ਦੇ ਘਰ ਹੀ ਆ ਗਿਆ ਨਵਾਬ, ਵੱਟੂ ਤੋਂ ਪੁੱਛਿਆ ਕਿ ਵੀ ਤੁਹਾਡੀ ਕੀ ਹਾਲਤ ਹੈ। ਉਹਨੇ ਆਖਿਆ ਮਲਕ ਜੀ ਸਾਡੇ ਕੋਲ ਅਸਲਾ ਬਹੁਤ ਹੈ, ਦੌਲਤ ਬਹੁਤ ਹੈ, ਬੰਦਿਆਂ ਮੈਨੂੰ ਵਾਧੂ ਨੇ, ਅਸੀਂ ਭਲਾ ਮਾਰ ਸਕੋ? ਉਹ ਬਦਮਾਸ਼ ਨੇ, ਉਹ ਲਿਆਦੇ ਰਹਿੰਦੇ ਨੇ, ਮਾਰਦੇ ਰਹਿੰਦੇ ਨੇ, ਸਾਨੂੰ ਕਬਜ਼ਾ ਨਹੀਂ ਪੈਂਦੇ। ਉਹਨਾਂ ਅਸਲਾ ਲਿਆਓ ਕੱਢ ਕੇ। ਉਹਨਾਂ ਤਿੰਨ ਰਾਈਫਲਾਂ ਲਿਆਂਦੀਆਂ ਨੇ ਕੱਢ ਕੇ, ਤਿੰਨ ਰਾਈਫਲਾਂ ਆਈਆਂ ਨੇ, ਲੱਕ ਜਿਹੜਾ ਕੋਠੇ ਦਾ ਚੁਆ ਕੱਢਿਆ ਅੰਦਰ ਸਾਹਿਬ ਖੜਕਾ ਦੇ ਥੋੜ੍ਹਾ ਦਿੰਦੀ ਬਾਹਰ ਜ਼ਿਆਦਾ ਦਿੰਦੀ। ਉਹ ਲੈਨੂੰ ਆਖਿਆ ਇੱਕ ਤਿੰਨਾਂ ਜਿਹਾ ਟੱਸ ਕੀਤੀ। ਆਖਿਆ ਬੰਦੇ ਨੇ ਜਾ ਕੇ ਗੱਲ ਕੀਤੀ, ਬਈ ਉਹ ਜਿਹੜਾ ਬਈ ਪੰਜਾਬ ਦਾ ਤਫੈਲ ਖੋਖ ਸਰੀਂਦਾ ਉਹ ਆ ਚੁੱਕਿਆ ਦੇ, ਤੇ ਭਾਈ ਉਹ ਨਿੱਜੇ ਜਾਂ ਉਹਨਾਂ ਦੇ ਹੋਲ ਹੈ, ਉਹਨੂੰ ਦੀ ਤੇ 12 ਵਜੇ ਬੋਲ ਚੁੱਕਣੇ ਨੇ। ਉਹਨੇ ਆਖਿਆ ਭੈਣੀ ਆ ਉਹੀਓ ਬਾਂਦਰ ਜਿਹੜਾ ਇੱਥੇ ਜਿਹੜਾ ਬੈਠਾ ਹੋਵੇ, ਜਿਹੜਾ ਗੱਲਾਂ ਸੁਣਦਾ ਵਾ, ਉਹੀਓ ਬਾਂਦਰ ਜਿਹਾ ਹੀ ਨਾ ਹੋਵੇ। ਤਾਂ ਦੂਜੀ ਆਖਿਆ ਯਾਰ ਉਹ ਤਾਂ ਕੋਈ ਲੱਥੇ ਦੀ ਬਾਰ ਹੈ। ਤੀਜੀ ਆਖਿਆ ਮੈਂ ਤਾਂ ਨਾਲ ਬੰਦੇ ਵੀ ਲਿਆਇਆ ਹੋਵੇ ਆਪਦਾ, ਭਾਈ ਆ ਭਾਈ ਦਾ ਇੰਤਜ਼ਾਮ ਕਰ ਲੈ। ਉਹਨਾਂ 60 ਰਾਈਫਲ ਤੇ 60,000 ਬੰਦਾ ਜੋੜਿਆ ਸਿੰਧੀਆਂ ਨੇ, ਬੰਦੇ ਉਹ ਨਾਪੋ ਲੁਕਾ ਕੇ ਬਾਹ ਦਿੱਤੇ ਨੇ ਸਿੰਧ ਚ ਬੂਹ ਚਾਹੁੰਦੇ ਨੇ ਉੱਠਾਂ ਦੇ ਉੱਤੇ।
ਉੱਠ ਕੋਲ ਨੈਲੇ ਨੇ ਨੌਕਰ ਬੋਰੀਆਂ ਪਿਆ ਸੀਦੇ ਨੇ ਇੱਕ ਭਰਾ ਦਾਣੇ ਪਿਆ ਦਿੰਦਾ ਇੱਕ ਭਰਾ ਤੋਲਦਾ ਪਿਆ ਤ੍ਰੀਆ ਭਰਾ ਤੇਰੇ ਫਲ ਪਾੜ ਕੇ ਖਾ ਲਿਆ ਉਹਨਾਂ ਤਿੰਨਾਂ ਭਰਾਵਾਂ ਤੋਲ ਮੋਹਰੇ ਲਾ ਦਿੱਤਾ ਖੋਖਰ ਅਜੇ ਘਰੇ ਬੈਠਾ ਉਹਨਾਂ ਤਿੰਨਾਂ ਭਰਾਵਾਂ ਤੋਲ ਮੋਹਰੇ ਲਾ ਦਿੱਤਾ ਖੋਖਰ ਜਿਹੜੇ ਘਰੋਂ ਤੁਰੇਗਾ ਕੋਠੇ ਚੜ੍ਹਦੇ ਪੱਕੀ ਰਾਈਫਲ ਦਾ ਫਾਇਰ ਕਰਕੇ ਤੁਰੇਗਾ ਦੋ ਭਰਾਵਾਂ ਨੂੰ ਗੋਲੀਆਂ ਦੀ ਬੋਰੀ ਚੋ ਆ ਲਈਏ ਤਿੰਨੇ ਰਾਈਫਲ ਹੱਥ ਚ ਕਰ ਲਈਆਂ ਨੇ ਭਾਈ ਦਿਨ ਹੈ ਰਾਤ ਨਹੀਂ ਕੋਲ ਦੁਨੀਆਂ ਵੇਹਦੀ ਪਈ ਵੀ ਖੋਖਰ ਆਉਂਦਾ ਪਿਆ ਪੰਜਾਂ ਸੱਤਾਂ ਕਿੱਲਿਆਂ ਦੀ ਵਿੱਥ ਜ਼ਿਆਦਾ ਵਿੱਥ ਨਹੀਂ ਵੇਹਦੇ ਪਏ ਨੇ ਵੀ ਬੰਦੇ ਤਿੰਨ ਨੇ ਉੱਤੇ ਸਿਰ ਤੇ ਕੋਈ ਸ਼ੈ ਵੀ ਦੋ ਚੌ ਕਿੱਲਿਆਂ ਦੇ ਨਜ਼ਦੀਕੀ ਆ ਕੇ ਖਾਲੀ ਚ ਬੋਰੀ ਚ ਰਖਾਈਏ ਵੱਟੋ ਨੂੰ ਆਖਿਆ ਤੁਸੀਂ ਮੇਰੇ ਕੋਲ ਭੱਜ ਜਾਓ ਉਹਨੇ ਆਖਿਆ ਮਲਕ ਜੀ ਕਿਉਂ ਉਹਨੇ ਆਖਿਆ ਅਸੀਂ ਗੋਲ ਗੋਲੀਆਂ ਗਾਲੀਆਂ ਕੱਟਾਂ ਉਹਨੇ ਆਖਿਆ ਭਾਈ ਗੱਡੀ ਮੈਂ ਆਪੇ ਹੀ ਚਲਾਵਣੀ ਮੈਂ ਹੋ ਜਾਂਦਾ ਅੰਨੇ ਆ ਮੈਂ ਉਸ ਨੇ ਕੋ ਨੀ ਵੇਖਣਾ ਕੋਈ ਮੇਰਾ ਸੱਜਣ ਏ ਕੋਈ ਮੇਰਾ ਦੁਸ਼ਮਣ ਮੈਂ ਤਾਂ ਭਾਈ ਜਿਹੜਾ ਮੇਰੇ ਨਜ਼ਦੀਕੀ ਆਇਆ ਮੈਂ ਭੁੰਨੀ ਆ ਮੈਂ ਜਾਵਾਂ ਮਾਰ ਮੇਰੀ ਆ ਕੇ ਲਾਹ ਚੁੱਕ ਲਵਿਆ ਦੀ ਜੀ ਅੱਗੋਂ ਹੋ ਜਾਵੇ ਫਤਿਹ ਤਾਂ ਮੇਰੇ ਕੋਲ ਬੰਦਾ ਆਵੇ ਜਿਹਨੇ ਫਤਿਹ ਨਾ ਹੋਵੇ ਜਾਂ ਮੈਂ ਮਰਾਂ ਨਾ ਮੇਰੇ ਕੋਲ ਬੰਦਾ ਕੋਈ ਨਾ ਆਵੇ ਉਹਨਾਂ ਨੂੰ ਭਾਈ ਕਰਕੇ ਰੱਬ ਨੂੰ ਯਾਦ ਤਿੰਨਾਂ ਭਰਾਵਾਂ ਨੂੰ ਬੋਲ ਚੁਆਉਂਦਾ ਵੇ ਕਿਵੇਂ ਕੋਈ ਬੋਲ ਚੁਆ ਕੇ ਉਹਨਾਂ ਨੂੰ ਇੱਕ ਘਰਾਂ ਨੂੰ ਤੋੜਦਾ ਕਿ ਕਿਵੇਂ ਉਹ ਘਰਾਂ ਨੂੰ ਜਾ ਆਹ ਕਿਆ ਕਾਮ ਕਰੋ ਬੰਦੇ ਜਦੋਂ ਹੋਣ ਮੰਦੇ ਭਾਵੇਂ ਸਿਰ ਤੇ ਲਾਲਾਂ ਦੀ ਪੰਡ ਹੋਵੇ ਗਲੀ ਗਲੀ ਫਿਰਦਿਆਂ ਵਿਕਦੇ ਨਹੀਂ ਭਾਵੇਂ ਮਗਰ ਦਲਾਲਾਂ ਦਾ ਤਰੰਡ ਹੋਵੇ ਬੀਜੀ ਕਣਕ ਦੇ ਉੱਗ ਭੁਕਾੜ ਪੈਂਦਾ ਭਾਵੇਂ ਵਿੱਚ ਖਾਸ ਨਿਆਈ ਦੀ ਵੰਡ ਹੋਵੇ ਬਾਜ ਬਿਨਾਵਤ ਹੁੰਦੀ ਏ ਕੰਡ ਨੰਗੀ ਭਾਵੇਂ ਮਗਰ ਲੱਖ ਕਬੀਲੇ ਦਾ ਤਰੰਡ ਹੋਵੇ ਆਖਿਆ ਯਾਰੋ ਗੋਡੀ ਖੋੜ ਕੇ ਬਹਿ ਗਿਆ ਖੋਖਰ ਆਇਆ ਲਾਂਬੀਰ ਘੋੜਾ ਖੋਖਰ ਚ ਨੱਪਿਆ ਉਹਨੇ ਤਿੰਨੇ ਗੋਲੀਆਂ ਕੱਢੀਆਂ ਨੇ ਤਿੰਨੇ ਸੱਕੇ ਭਾਈ ਮਾਰੇ ਨੇ ਵੀਰ ਤਿੰਨਾਂ ਡਿੱਗਿਆਂ ਦੇ ਸਾਹ ਬਰਾਬਰ ਹੋ ਗਏ ਜਾਨ ਕੱਢ ਗਈ ਅਰਜ਼ਾ ਯੀਰ ਪਰ ਕਣਕ ਸਿੰਧੀਆਂ ਦਾ ਵੇਖ ਕੇ ਆ ਖੋਖਰ ਹੋ ਗਿਆ ਬੜਾ ਦਲੇਰ ਉਹ ਗਿਣ ਗਿਣੀਆਂ ਮਾਰਦਾ ਗੋਲੀਆਂ ਉਹਨੇ ਚਾਰ ਹੋਰ ਡੇਗੇ ਨੇ ਚਾ ਪਰ ਸੱਤਾਂ ਡਿੱਗਦਿਆਂ ਨੂੰ ਵੇਚਤੇ ਦੂਜਾ ਭਾਜੜ ਕੀਤੀ ਏ ਚਾ ਕਦੀ ਸਾਵਣ ਮਹੀਨੇ ਸਿਰ ਤੇ ਬੱਦਲ ਪੈ ਗਾਜਦੇ ਮਾਪੇ ਰਾਜੀ ਪੇ ਹੁੰਦੇ ਮੁੱਖ ਪੁੱਤਰਾਂ ਦੇ ਵੇਖ ਕੇ ਰਾਜਦੇ ਉਹ ਭਾਈ ਆਪਦੇ ਚੰਗੇ ਜਿਹੜੇ ਕੰਡੂ ਦੇ ਨਾ ਭਾਜਦੇ ਸਹੀ ਸੱਜਣ ਹੁੰਦੇ ਉਹ ਚੰਗੇ ਜਿਹੜੇ ਮੁੜ ਵੀ ਪੜਦੇ ਪਏ ਕਾਜਦੇ ਉੱਥੇ ਭਾਈ ਖੜਬੜ ਖੜਬੜ ਹੋ ਗਈ ਸਾਰੀ ਕਿਸੇ ਪਹਾਚਾ ਕੀਤੀ ਉਹਨੇ ਆਗਾ ਦੀ ਆ ਸੱਤ ਉਹਨੇ ਲਾਲ ਉਹਨੇ ਬੰਦਾ ਜਾਨ ਕੋਈ ਨੀ ਦੇਣਾ ਤੇ ਆਪਾਂ ਨਾ ਹੀ ਮੌਤ ਕਿਉਂ ਮਰਜੇ ਮੰਗਾਰੀਆਂ ਧਾੜਾ ਭਾਈ ਕਦੇ ਨੀ ਲੜਿਆ ਦੂਜਾ ਭਾਜੜ ਕਰ ਗਏ ਨੇ ਉਹਨੇ ਚਿਰ ਨੂੰ ਉੱਠਾ ਵਾਲਿਆਂ ਨੇ ਉੱਠ ਟੋਰ ਦਿੱਤੇ ਨੇ ਆਖਿਆ ਕਹੋ ਭਾਈ ਸਾਹਿਬ ਕਿਤੇ ਨਹੀਂ ਜਾਂਦੇ ਦੇ ਉਹਨੇ ਆਖਿਆ ਭਾਈ ਜੀ ਨਾ ਬੋਲ ਚੁੱਕਣੇ ਤਿੰਨੇ ਫੱਟੇ ਨਾਲ ਲੱਗ ਗਏ ਚਾਰ ਉਹਨੇ ਸੱਠਾਂ ਚ ਵੀ ਡੇਗ ਦਿੱਤੇ ਨੇ ਤੇ ਬੰਦਾ ਉਹਨੇ ਜਾਨ ਕੋਈ ਨੀ ਦੇਣੇ ਤਾਂ ਭਾਈ ਜਾਂਦੇ ਪਏ ਉਹਨੇ ਆਖਿਆ ਭਾਈ ਜੀ ਨਾ ਬੋਲ ਚੁੱਕਣਾ ਸਾਈਆਂ ਕਬਜ਼ਾ ਕਰ ਲਿਆ ਮੈਂ ਖਾਤਰੇ ਨਾ ਬੋਲਣ ਦੀ ਆਇਆ ਪੰਜੀਆਂ ਮੁਰੱਬਾਂ ਦੇ ਬੋਲ ਚਵਾ ਕੇ ਸਾਈਆਂ ਦੇ ਘਰ ਹੀ ਸੱਟਣੇ ਨੇ ਇਹ ਗੱਡੀ ਐਵੇਂ ਚੱਲੀ ਰਵੇ ਹਕੂਮਤ ਜਾਣੇ ਤੇ ਮੈਂ ਜਾਣਾ ਤੁਸੀਂ ਪੰਜੀਆਂ ਮੁਰੱਬਾਂ ਦੇ ਬੋਲ ਚੁੱਕ ਦੇ ਸਾਈਆਂ ਦੇ ਘਰ ਹੀ ਸੱਟੋ ਮੈਂ ਪੰਜਾਬ ਨੂੰ ਮੋੜ ਕੇ ਤਾਂ ਜਾਣਾ ਜਿਹਨੇ ਪੰਜੀਆਂ ਮੁਰੱਬੇ ਦੇ ਬੋਲ ਚਵਾਣਾ ਵੱਟੂਆਂ ਆਖਿਆ ਮਾੜੀ ਜੀ ਸਾਡੇ ਕੋਲ ਜਾਂਦਾ ਕਿਉਂ ਆਖਿਆ ਅਸੀਂ ਆਖਾਂ ਦੀ ਅਸਾਂ ਮਾਰ ਆਖਿਆ ਤੁਸੀਂ ਨਾ ਮੰਨਣ ਦੇ ਮੈਂ ਆਪਦੀ ਇੱਕ ਤੇ ਆਪੇ ਬਾਰਾ ਚਾਵਾਂਗਾ ਥਾਣੇਦਾਰ ਲੈ ਪਿਆ ਗਾਰਦ ਲੈ ਪੀ ਪੁਲਿਸ ਬੜੀ ਆਣ ਕੇ ਲੱਥੀ ਉਹਨਾਂ ਦੀ ਮਾਂ ਨੂੰ ਆਖਿਆ ਸਮੁੰਦਰ ਜਾਓ ਜਿਹਦਾ ਨਸ਼ੋ ਗੋਰਾ ਹੋਵੇ ਤਾਂ ਕੁਲੇ ਵਾਲੀ ਮੇਰੇ ਬਾਪ ਦੇ ਸਿਰ ਤੇ ਪੱਗ ਹੋਵੇ ਦੀ ਉਹ ਮੇਰੇ ਮਗਰ ਆਵੇਗਾ ਆਖਿਆ ਯਾਰੋ ਤਫੈਲ ਖਾਚਾ ਲਿਖਿਆ ਉਹਨੇ ਡਾਕ ਵਿੱਚ ਪਾਇਆ ਚਾ ਜ਼ਿਲ੍ਹਾ ਹੈਗਾ ਨਵਾਬ ਸ਼ਾਹ ਜਿਹਦੇ ਤੇਰੇ ਲੰਡਾ ਫਾਟ ਗਿਆ ਹੀ ਆ ਅੱਛਾ ਦਸਾਂ ਦਿਨ ਆਪਣ ਪਵੇ ਲੰਡੇ ਨੂੰ ਜਾ ਕੇ ਲਿਆਵੇਂ ਤਾਂ ਤੂੰ ਛੁਡਾ ਨਹੀਂ ਤਾਂ ਤੇਰੇ ਲੰਡੇ ਢੱਗੇ ਦੀ ਉਹ ਸਿੰਧੀ ਦੇ ਇਹਦੇ ਲਿਲਾਮੀ ਬੁਲਾ ਡੁੱਕੇ ਦੇ ਉੱਤੇ ਜੱਟ ਨੇ ਲੰਡਾ ਢੱਗਾ ਲਾ ਦਿੱਤਾ ਕਿਆ ਜ਼ਿਲ੍ਹੇ ਨਵਾਬ ਸ਼ਾਹ ਤੇਰਾ ਲੰਡਾ ਢੱਗਾ ਉਜਾੜਾ ਕੀਤਾ ਤੂੰ ਫਾਟਕ ਆ ਗਈ ਤੇ ਅੱਛਾ ਦਸਾਂ ਦਿਨ ਆਪਣ ਪਵੇ ਲੰਡੇ ਦੀ ਛੁਡਾ ਲਿਆ ਤੇਰੇ ਲੰਡੇ ਦੀ ਸਿੰਧੀ ਲਿਲਾਮੀ ਬੁਲਾ ਦੇਣੀ ਅਫਸਰ ਰਾਹ ਵਿੱਚ ਰੁਕਾ ਪਾੜ ਦੇ ਨੇ ਆਖਿਆ ਕਿ ਯਾਰ ਰੁਕਾ ਬੜਾ ਪੋਰ ਉੱਤੇ ਲੰਡਾ ਢੱਗਾ ਲੱਗਾ ਲੰਡਾ ਦੀ ਉਜਾੜਾ ਕਿੱਥੇ ਕੀਤੀ ਖੜਾ ਅੰਨੇ ਦੀ ਰਮਜਾਨੇ ਦੀ ਭਾਈ ਮਾਂ ਭੈਣੀ ਜਾਣ ਦੀ ਹੋਰ ਪਤਾ ਨੀ ਕਿਸੇ ਨੂੰ ਲੱਗਦਾ ਥਾਣੇਦਾਰ ਆ ਕੇ ਪੁੱਛਿਆ ਇਹ ਕਹਿ ਮਾਰੇ ਨੇ ਵੱਟੂ ਆਖਿਆ ਸਾ ਮਾਰੇ ਉਹਨੇ ਕਹਿੰਦਾ ਨਾ ਭਾਈ ਇਹਨਾਂ ਨੀ ਮਾਰੇ ਮੈਂ ਮਾਰੇ ਨੀ ਥਾਣੇਦਾਰ ਆਖਿਆ ਤੂੰ ਕੌਣ ਏ ਆਖਿਆ ਜਦੋਂ ਅੱਲਾ ਕਹਿਰਬਾਨ ਉਦੋਂ ਕੋਲੀ ਕਹਿਰਬਾਨ ਜਦੋਂ ਅੱਲਾ ਮਿਹਰਬਾਨ ਉਦੋਂ ਕੋਲੀ ਮਿਹਰਬਾਨ ਏ ਆਖਿਆ ਜ਼ਿਲ੍ਹਾ ਮੇਰਾ ਲਾਹੌਰ ਏ ਤਹਿਸੀਲ ਚੂਨੀ ਚੂਨੀ ਦੇ ਨਾਲ ਪਿੰਡ ਖੋਖਰਾਂ ਦਾ ਹਾਕਮ ਅਲੀ ਖੋਖਰ ਦਾ ਪੁੱਤਰ ਤੇ ਮੁਹੰਮਦ ਤਫੈਲ ਮੇਰਾ ਨਾਂ
ਕਿਸੇ ਜ਼ਮਾਨੇ ਥਾਣੇਦਾਰ ਤਹਿਸੀਲ ਚੂਨੀ ਚ ਲੱਗਾ ਰਹੇ ਤੋਂ ਬਦਲਦਾ ਬਦਲ ਉਹ ਥਾਣੇਦਾਰ ਜ਼ਿਲ੍ਹੇ ਨਵਾਬ ਜਾ ਕੇ ਲੱਗਾ ਉਹਦਾ ਤਫਾਇਲ ਅਜੇ ਹੌਲਾ ਜਿਹਾ ਸੀ ਥਾਣੇਦਾਰ ਪੁੱਛਿਆ ਤੂੰ ਹਾਕਮ ਵਾਲੀ ਖੋਖਰ ਦਾ ਤਫਾਇਲ ਨਹੀਂ ਉਹਨੇ ਕਿਹਾ ਮੈਂ ਹਾਕਮ ਵਾਲੀ ਖੋਖਰ ਦਾ ਤਫਾਇਲ ਮੈਂ ਕਹਦੀ ਆ ਵੈ ਤੂੰ ਕਿਦੋਂ ਕਿ ਭਾਈ ਤਕਦੀਰ ਵਾਲ ਕੀ ਲਈ ਮੇਰਾ ਸਾਰਾ ਖਾਈ ਰੁੱਕਾ ਬਾਪ ਦੇ ਕੋਲ ਆ ਗਿਆ ਬਾਪ ਰੁੱਕਾ ਪਾੜ ਕੇ ਆਪਦੀ ਇੱਕ ਬਲਾਦਰ ਨੂੰ ਸੁਣਾਉਂਦਾ ਯਾਰੋ ਕਿਵੇਂ ਕਰਕੇ ਖੋਖਰਾ ਉਹਦੀ ਬਲਾਦਰ ਨੂੰ ਇੱਕ ਰੁੱਕਾ ਸੁਣਾਵੇਗਾ